ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ. So Maharaj Ji Kirpa, we're here and the basic Sikhi team was invited to come here to the SYF's organised of the Turban Up, which is a big event in downtown Toronto where they basically tie turbans on people. They've got langar, they've got us lot doing street prachar, they've got art exhibition. So today was that event. And Maharaj Ji Kirpa, you know, this was the first time in the last 3 years that I've attended. So thanks very much to the SYF, the Sikh Youth Federation from Toronto to invite us over here. And also this time, you know, we had Bhai Harman Singh come and join from Calgary. He's our latest pracharak in Canada, from Calgary himself. And so Sikh channel were very nice to come and invite us here to come and have a few words with the Singhs. One of the Singhs actually from England, by the way. ਤੇ we're just having a bit of a chat here. ਭਾਜੀ ਤੁਸੀਂ ਆਪਣਾ ਨਾਮ ਦੱਸੋ ਤੇ ਮੇਰਾ ਨਾਮ ਪੂਰਾ ਰਾਮ ਸਿੰਘ ਗਿੱਲ ਹੈ ਜੀ ਔਰ ਮੈਂ ਇੰਡੀਆ ਦਾ ਬੌਰਨ ਹਾਂ ਤੇ ਇੱਥੇ ਮੈਂ ਕਾਫੀ ਦੇਰ ਪਹਿਲਾਂ ਆਇਆ ਸੀਗਾ ਸੋ ਆਮ ਬੌਰਨ ਫਰਮ ਅ ਸਿੱਖ ਫੈਮਿਲੀ. ਅੱਛਾ ਜੀ. ਸੋ ਦੈਟਸ ਅਬਾਊਟ ਮੀ. ਥੈਂਕ ਯੂ. ਹਰਮਨ ਸਿੰਘ ਇੰਟਰੋਡਿਊਸ ਯੋਰਸੈਲਫ ਟੂ ਦ ਸੰਗਤ ਦੱਸੋ. ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ. ਸੋ ਦਾਸ ਦਾ ਨਾਮ ਹਰਮਨ ਸਿੰਘ, just from Calgary in Canada, born and raised here in Canada, and just recently graduated from University of Calgary and now just joined the Basics of Sikhi team to do full-time prachar in North America and looking forward to it. Waiguru ji ka khasa waiguru ji ki fateh. My name is Major Singh. Achha. I'm from Leicester and I'm currently here to study documentary production, which I've just finished right now. And yeah, I'm just checking Canada out, see how life is here. Brilliant. So Baji, you had a few questions for us. You want to talk about the whole prachar effort here and in Canada versus England. So ਤੁਸੀਂ ਆਪਣੇ ਸਵਾਲ ਪੁੱਛੋ, ਫਿਰ ਆਪਾਂ ਕੋਸ਼ਿਸ਼ ਕਰਦੇ ਹਾਂ, ਮੈਂ ਤੇ ਹਰਮਨ ਸਿੰਘ ਕੋਸ਼ਿਸ਼ ਕਰਾਂਗੇ ਆਪਣੇ ਵੱਲੋਂ ਆਪਣੇ ਜਵਾਬ ਦੇਣ ਦਾ. ਹੈ ਹਾਂਜੀ. ਮੇਰਾ ਜਿਹੜਾ ਪਹਿਲਾ ਕੁਐਸਚਨ ਹੈ ਉਹ ਇਹ ਹੈ ਕਿ ਮੈਂ ਵੀ ਇੱਕ ਸਿੱਖੀ ਰਿਲੀਜਨ ਸਕੂਲ ਦੇ ਵਿੱਚ ਪੜ੍ਹਿਆ. ਉੱਥੇ ਜ਼ਿਆਦਾ ਇਟ ਵਾਜ਼ਨਟ ਦੈਟ ਕਿ ਸਿੱਖ ਬੇਸਡ ਬਟ ਕਾਫੀ ਗੁਰਬਾਣੀ ਬਾਰੇ ਸਾਨੂੰ ਪੜ੍ਹਾਇਆ ਗਿਆ, ਸਿੱਖ ਹਿਸਟਰੀ ਬਾਰੇ ਦੱਸਿਆ ਗਿਆ. ਸੋ ਕਾਫੀ ਗੱਲਾਂ ਮੇਰੇ ਮਨ ਦੇ ਵਿੱਚ ਸੀਗੀਆਂ ਕਿ ਜਿਹੜੀਆਂ ਮੈਂ ਸਾਂਝੀਆਂ ਕਰਨੀਆਂ ਚਾਹੁੰਦਾ ਤੁਹਾਡੇ ਨਾਲ. ਉਹ ਇਹ ਹੈ ਕਿ ਜਿਹੜੇ ਅਜੋਕੇ ਸਮੇਂ ਦੇ ਵਿੱਚ ਸਿੱਖ ਨੇ, ਜਿਹੜਾ ਅੱਜ ਦਾ ਸਿੱਖ ਹੈ ਉਹਦੇ ਵਿੱਚ ਤੇ ਇੱਕ ਪੁਰਾਤਨ ਸਿੱਖ ਦੇ ਵਿੱਚ ਮੈਨੂੰ ਕਾਫੀ ਡਿਫਰੈਂਸ ਦੇਖਣ ਨੂੰ ਮਿਲਦਾ ਜਦੋਂ ਮੈਂ ਹਿਸਟਰੀ ਦੇਖਦਾ. ਚਲੋ ਨੋ ਡਾਊਟ ਕਿ ਅੱਜ ਕੱਲ੍ਹ ਟੈਕਨੋਲੋਜੀ ਆ, ਸਾਰਾ ਸਿਸਟਮ ਚੇਂਜ ਹੋ ਗਿਆ, ਲੋਕਾਂ ਦੇ ਰਹਿਣ ਲਾਈਫ ਸਟਾਈਲ ਚੇਂਜ ਹੋ ਗਿਆ, ਬਟ ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਹਿਸਾਬ ਦੇ ਨਾਲ ਕਿਹੜੀਆਂ ਚੇਂਜਿਸ ਉਹਨਾਂ ਦੇ ਵਿੱਚ ਆ ਗਈਆਂ? ਆਈ ਥਿੰਕ ਜੇ ਆਪਾਂ ਦੇਖਾਂਗੇ ਪੁਰਾਤਨ ਸਮੇਂ, ਹੁਣ ਜੇ ਆਪਾਂ ਚੈੱਕ ਕਰਨਾ ਹੈ ਕਿ ਹੁਣ 300 ਸਾਲ ਪਹਿਲਾਂ, 200 ਸਾਲ ਪਹਿਲਾਂ, 100 ਸਾਲ ਪਹਿਲਾਂ, 50 ਸਾਲ ਪਹਿਲਾਂ ਤੇ ਹੁਣ, ਤੇ ਆਈ ਥਿੰਕ ਸੀ ਕਹਿ ਸਕਦੇ ਕਿ ਹਾਂ ਕਿ ਥੋੜ੍ਹਾ ਫਰਕ ਤਾਂ ਆਇਆ ਹੈ ਨਾ. ਹਰੇਕ ਜਿਹੜੀ ਪਨੀਰੀ ਹੁੰਦੀ ਹੈਗੀ ਉਹਨੇ ਥੋੜ੍ਹੇ ਉਹਦੇ ਆਪ ਦੇ ਥੋੜ੍ਹੇ ਕੈਰੈਕਟਰਿਸਟਿਕ ਹੁੰਦੇ ਹੈਗੇ ਹੈ ਨਾ. ਸੋ ਜੇ ਪੁਰਾਤਨ ਸਮੇਂ ਦੇਖੋਗੇ ਤੇ ਉਸ ਵੇਲੇ ਆਈ ਥਿੰਕ ਕਿ ਸਿੱਖਾਂ ਵਿੱਚ ਨਾ, ਹੁਣ ਇਹ ਮੈਂ ਗੱਲ ਮੈਂ ਆਪ ਕਹੀ ਹੈਗੀ ਕਈ ਵਾਰੀ ਸਟੇਜ 'ਤੇ ਹੈ ਨਾ, ਕਿ ਉਸ ਵੇਲੇ ਭਾਵੇਂ ਸਾਡੇ ਗੁਰਦੁਆਰੇ ਕੱਚੇ ਹੁੰਦੇ ਸੀਗੇ ਹੈ ਨਾ ਕੰਧਾਂ ਤੌਰ 'ਤੇ, ਪਰ ਫਿਰ ਵੀ ਸਿੱਖ ਬੜੇ ਪੱਕੇ ਹੁੰਦੇ ਸੀਗੇ ਨਾ. ਅਤੇ ਅੱਜ ਕੱਲ੍ਹ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਗੁਰਦੁਆਰੇ ਬੜੀ ਪੱਕੇ ਨਾ ਕੰਕਰੀਟ ਦੇ ਬਣ ਗਏ, ਬਟ ਸਾਡੀ ਜਿਹੜੀ ਸਿੱਖੀ ਹੈਗੀ ਉਹ ਥੋੜ੍ਹੀ ਕੱਚੀ ਹੋ ਗਈ ਹੈ ਨਾ. ਆਪਾਂ ਇਹ ਸਿੱਖੀ ਨੂੰ ਇੱਕ ਤਰੀਕੇ ਨਾਲ ਸਿਰਫ ਸੰਡੇ ਵਾਸਤੇ ਸੀਮਿਤ ਰੱਖਤਾ. ਸੰਡੇ ਗੁਰਦੁਆਰੇ ਜਾਣਾ ਹੈ ਅਤੇ ਮੰਡੇ ਟੂ ਸੈਟਰਡੇ ਫਿਰ ਉਹ ਸਿੱਖੀ ਹੁੰਦੀ ਨਹੀਂ ਘਰ ਵਿੱਚ ਹੈ ਨਾ. ਜਿਵੇਂ ਪਹਿਲਾਂ ਸਮੇਂ ਦੇਖੋਗੇ ਤਾਂ ਲੋਕ ਜ਼ੋਰ ਪਾਉਂਦੇ ਸੀਗੇ ਨਿਤਨੇਮ 'ਤੇ ਹੈ ਨਾ, ਅਤੇ ਉੱਠਣਾ ਸ਼ਾਮ ਨੂੰ ਗੁਰਦੁਆਰੇ ਜਾ ਕੇ ਰਹਿਰਾਸ ਸਾਹਿਬ ਕਥਾ ਸੁਣਨੀ ਹੈ ਨਾ. ਉਹ ਜਿਵੇਂ ਰੋਜ਼ ਜਾ ਕੇ ਗੁਰਦੁਆਰੇ ਵਿੱਚ ਆਪਣੇ ਰੋਜ਼ ਸਿੱਖੀ ਆਪਣੀ ਜ਼ਿੰਦਗੀ 'ਚ ਲੈ ਕੇ ਆਉਣੀ ਹੈ ਨਾ, ਉਹ ਰਿਵਾਇਤ ਹੁਣ ਥੋੜ੍ਹੀ ਘੱਟ ਗਈ ਹੈ. ਲੋਕ ਆਪਣੇ ਕੰਮਾਂ ਕਾਜ ਦੇ ਵਿੱਚ ਇੰਨੇ ਆਪਣੇ ਬਿਜ਼ੀ ਹੈਗੇ ਨੇ, ਉਹਨਾਂ ਨੂੰ ਵਕਤ ਨਹੀਂ ਮਿਲਦਾ ਕਿ ਗੁਰਦੁਆਰੇ ਜਾਣ. ਸੋ ਇੱਥੇ ਆਪ ਥੋੜ੍ਹੇ ਕੱਚਾ ਆ ਗਿਆ. ਵੀ ਬਿਕਮ ਅ ਬਿਟ ਵੀਕ in our Sikhi in that sense, because it's not becoming so incorporated into our daily life, because we're getting so busy with modern life, you know. So one thing we also you notice because of that is that purane Sikh, they used to have a mentality, you know, ek jazba hunda si ਉਹਨਾਂ ਦੇ ਵਿੱਚ ਗੁਰੂ ਵਾਸਤੇ, and ਉਸ ਕਰਕੇ they were prepared to go to morche, they were prepared to go even give shahadਤਾਂ. ਕਿ ਜਿਵੇਂ ਦੇਖੋਗੇ you know, after Guru Gobind Singh Ji was here, they gave hukum to Banda Singh Bahadur, you go to Sirhind and do Fateh. On the way from Banda Singh Bahadur going to Sirhind, from south, from Hazur Sahib area, ਜਦੋਂ ਤੁਰੇ ਸੀਗੇ ਤੇ ਉਸ ਵੇਲੇ ਨਾ ਕਾਫੀ ਲੋਕੀ ਜਿਹੜੇ ਸਿੱਖ ਸੀਗੇ ਤੇ ਹੋਰ ਲੋਕੀ ਵੀ ਜਿਹੜੇ ਮਿਲੇ ਸੀਗੇ ਉਹਨਾਂ ਨੂੰ ਕਿ ਆਪਾਂ ਜਾ ਰਹੇ ਕਿ ਫਤਿਹ ਕਰਨ ਵਾਸਤੇ Sirhind ਤੇ. Many people joined them, you know, many thousands of people joined. They just left their family houses and they go, chalo, let's go and do Fateh over
ਸਰਹੰਦ ਐਂਡ ਲੈਟਸ ਸ਼ੋ ਵਜ਼ੀਰ ਖਾਨ ਯੈਸ ਕਿ ਉਹਨੂੰ ਸਿਖਾਈਏ ਸੱਚ ਦੇ ਸਬਕ ਨਾਲ ਸਿਖਾਈਏ। ਖੜੀਏ, ਝੂਠ ਬਿਲਕੁਲ। ਦੇ ਨਾਲ ਲੜੀਏ। ਅੱਛਾ ਜੀ। ਸੋ ਉਸ ਵੇਲੇ people really had their lives in their hands, ਨਾ Yeah. they were ready ਕਿ ਬਸ ਮੌਕਾ ਆਇਆ ਤੇ ਚਲੋ ਕਰੀਏ ਕੁਝ। Nowadays it seems to be like people think 200 ਵਾਰੀ ਪਹਿਲਾਂ ਸੋਚਦੇ ਨੇ ਕਿ ਯਾਰ ਮੈਂ ਜਾਵਾਂ ਨਾ ਜਾਵਾਂ, ਕੁਝ ਫਾਇਦਾ ਹੋਣਾ ਕਿ ਨਹੀਂ ਹੋਣਾ, you know what I mean? ਜੀ। ਆਪਾਂ we become more scared of doing something which might threaten us, which might end up in us becoming, you know, ਸ਼ਹੀਦ। ਤੇ ਅੱਜ ਕੱਲ੍ਹ ਉਹ ਮਾਣ ਨਹੀਂ ਹੈਗਾ ਸ਼ਹੀਦੀ ਵਾਸਤੇ। ਅੱਜ ਕੱਲ੍ਹ ਉਹ ਗੱਲ ਬਣ ਗਈ ਨਾ ਇੰਡੀਆ ਵਿੱਚ ਕਿ ਬਈ ਸਾਰੇ ਚਾਹੁੰਦੇ ਹੈ ਕਿ ਭਗਤ ਸਿੰਘ ਦੁਬਾਰਾ ਜੰਮੇ, ਹੈ ਨਾ, ਬਸ ਸਾਡੇ ਘਰ 'ਚ ਨਾ ਜੰਮੇ। ਸੋ ਜਦੋਂ right, so this is one thing that we're losing, this ਚਾਹ for ਸ਼ਹੀਦੀ। ਗੁਰੂ ਸਾਹਿਬ ਦੇਖੋਗੇ in the ਗੁਰੂ ਸਾਹਿਬ ਵੇਲਾ the Sikh used to say to ਮਹਾਰਾਜ ਕਿਰਪਾ ਕਰੋ ਕਿ ਸਾਨੂੰ ਮੌਕਾ ਮਿਲੇ ਆਪਾਂ ਸ਼ਹੀਦੀ ਪਾਈਏ ਪੰਥ ਵਾਸਤੇ। ਜੀ। but this desire seems to have reduced a lot, and then obviously ਵੀ ਜੀ ਨਾਲ you know the ability to understand ਗੁਰਬਾਣੀ is going down। ਉਹ ਪੁਰਾਣੀ ਪੰਜਾਬੀ ਤੇ ਅੱਜ ਦੀ ਪੰਜਾਬੀ ਬਹੁਤ ਫਰਕ ਹੈ। ਮੈਂ ਤੁਸੀਂ ਮੇਰੇ ਮੂੰਹ ਦੀ ਗੱਲ ਲੈ ਲਈ ਕਿ ਮੈਂ ਤੁਹਾਨੂੰ ਇਹ ਪੁੱਛਣ ਵਾਲਾ ਹੀ ਸੀਗਾ ਕਿ ਜਿੱਦਾਂ ਸਕੂਲਾਂ ਦੇ ਵਿੱਚ ਵੀ ਲਾ ਲਓ, ਘਰਾਂ ਦੇ ਵਿੱਚ ਵੀ, ਹਾਂਜੀ, ਚਾਹੇ ਇੱਕ ਮਾਂ-ਬਾਪ ਇੱਕ ਤਾਂ ਦੁਨਿਆਵੀ ਵਿੱਦਿਆ ਦਿੰਦੇ ਨਾ ਬੱਚੇ ਨੂੰ, ਤੇ ਇੱਕ ਰਿਲੀਜੀਅਸ ਜਿਹੜੀ ਵਿੱਦਿਆ, ਜੇ ਉਹਨਾਂ ਨੂੰ ਆਪ ਪਤਾ ਤਾਂ ਹੀ ਪਾਸ ਔਨ ਕਰਦੇ ਆ, ਰਾਈਟ, ਇਫ ਦੇ ਡੋਨਟ ਨੋ ਦੈਮਸੈਲਵਸ ਹਾਊ ਦੇ ਗੋਣਾ, ਰਾਈਟ। ਸੋ ਗੁਰਬਾਣੀ ਪੜ੍ਹਾਈ ਵੀ ਜਾਂਦੀ ਆ, ਯਾਦ ਵੀ ਕਰਵਾਈ ਜਾਂਦੀ ਆ, ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਜੀ ਕਿਤੇ ਉਹਨੂੰ ਸਮਝਣ ਦੇ ਵਿੱਚ ਮੈਂ ਕਿਉਂਕਿ ਜੇ ਸਕੂਲ 'ਚ ਤੇ ਇਹਦੇ ਵਿੱਚ ਤੁਹਾਡਾ ਕੀ ਵਿਚਾਰ? ਵੀ ਜੀ ਅੱਜ ਕੱਲ੍ਹ ਅਸੀਂ ਉੱਤੇ ਪਹੁੰਚ ਗਏ, ਆਪਾਂ ਰੱਟਾਪਨ ਤੇ ਪਹੁੰਚ ਗਏ ਕਿ ਬਾਣੀ ਬਸ ਕੰਠ ਕਰ ਲਓ, ਹੈ ਨਾ। ਅਰਥ ਬਹੁਤ ਘੱਟ ਅਸੀਂ ਸਮਝਦੇ ਹੈਗੇ। ਵੈਸੇ ਬਾਣੀ ਕੰਠ ਕਰਨੀ ਬਿਲਕੁਲ ਜ਼ਰੂਰੀ ਹੈ, ਲਾਜ਼ਮੀ ਹੈ ਕਿ ਆਪਾਂ ਕੰਠ ਕਰੀਏ। ਬਟ ਫਿਰ ਹੁੰਦਾ ਕੀ ਹੈ ਵੀਰ ਜੀ ਕਿ ਲੋਕੀ ਨਾ ਪੁਰਾਣੇ ਸਮੇਂ ਉਹਨਾਂ ਨੇ ਬਾਣੀ ਕੰਠ ਕਰ ਲਈ, ਫਿਰ ਗੁਰਦੁਆਰੇ ਸ਼ਾਮੀ ਕਥਾ ਸੁਣੀ, ਤੇ ਕਥਾ ਰਾਹੀਂ ਫਿਰ ਉਹਨਾਂ ਨੂੰ ਬਾਣੀ ਸਮਝ ਆ ਜਾਂਦੀ ਸੀ। ਪਰ ਲੋਕੀ ਅੱਜ ਕੱਲ੍ਹ ਕਥਾ ਬਹੁਤ ਘੱਟ ਸੁਣਦੇ। ਮੈਂ ਕਈ ਵਾਰੀ ਪੁੱਛਿਆ ਕਿਧਰੇ ਕੈਂਪ ਤੇ ਜਾਂ ਕਿਧਰੇ ਨਾ, ਉਹ ਵਾਸ ਆਸਕਡ, ਮੈਂ ਪੁੱਛਦਾ ਕਿ ਤੁਸੀਂ ਇੱਕ ਆਪਣੇ ਹੱਥ ਖੜੇ ਕਰੋ, ਕਿੰਨੇ ਲੋਕਾਂ ਨੇ ਨਾ ਜ਼ਿੰਦਗੀ 'ਚ ਇੱਕ ਵਾਰੀ ਜਪਜੀ ਸਾਹਿਬ ਦੀ ਪੂਰੀ ਕਥਾ ਸੁਣੀ ਹੋਈ ਹੈ? ਕਿਧਰੇ ਭਾਵੇਂ ਕੋਈ ਵੀ ਪ੍ਰਚਾਰਕ ਹੋਵੇ, but from somebody have they heard the katha of Japji Sahib just once? So, and most people don't put their hands up. You know, people just start a little bit, they listen to 1 or 2 kathas, they give up. It seems to me that very few people actually gone through the whole Japji Sahib. And you know, ਇਹਦੇ ਨਾਲ ਕੀ ਹੁੰਦਾ ਕਿ ਸਾਨੂੰ ਫਿਰ ਬਾਣੀ ਸਮਝ ਨਹੀਂ ਆਉਂਦੀ, ਹੈ ਨਾ। ਬੜੇ ਸੌਖੇ ਇਸ ਲਫ਼ਜ਼ ਵੀ ਸਾਨੂੰ ਸਮਝ ਨਹੀਂ ਆਉਂਦੇ ਜੀ। ਦੂਜੀ ਗੱਲ ਇਹ ਆ ਕਿ ਜਿਹੜੀ ਆਮ ਪੰਜਾਬੀ ਅਸੀਂ ਵਰਤਦੇ ਹੈਗੇ ਬੋਲਣ ਦੇ ਵਿੱਚ, ਨਾ, ਜਿਵੇਂ ਹੁਣ ਤੁਸੀਂ ਬੋਲ ਰਹੇ ਸੀਗੇ, ਆਪਾਂ ਉਹਦੇ ਵਿੱਚ ਅੱਜ ਕੱਲ੍ਹ ਕਾਫੀ ਇੰਗਲਿਸ਼ ਪਾਉਣ ਲੱਗ ਪਏ। ਬਹੁਤ ਸਾਰੇ ਅੱਖਰ ਹੁਣ ਆਪਾਂ ਭੁੱਲ ਗਏ ਆ ਕਿ ਪੰਜਾਬੀ ਜਿਹਦੀ ਕਹਿ ਲਓ ਤੱਤ ਪੰਜਾਬੀ ਜਾਂ ਸ਼ੁੱਧ ਪੰਜਾਬੀ ਆਪਾਂ ਭੁੱਲ ਗਏ। ਤੇ ਜੇ ਆਪਾਂ ਪੁਰਾਣੀ ਕਿਤਾਬਾਂ ਪੜ੍ਹੀ, ਜਿਵੇਂ ਭਾਈ ਵੀਰ ਸਿੰਘ, ਸਿਰਫ 100 ਸਾਲ ਪਹਿਲਾਂ ਦੀ ਪੰਜਾਬੀ ਹੈਗੀ, ਫਿਰ ਵੀ ਸਾਨੂੰ ਉਹ ਪੰਜਾਬੀ ਬੜੀ ਔਖੀ ਲੱਗਦੀ ਹੈ। ਤੇ ਸੋਚੋ ਫਿਰ 200 ਸਾਲ ਪਹਿਲਾਂ ਜਾਂ ਫਿਰ ਗੁਰਬਾਣੀ ਪੜ੍ਹੋ, ਹੈ ਨਾ, ਉਹ ਅੱਖਰ ਅੱਜ ਕੱਲ੍ਹ ਸਾਡੇ ਕੋਲ ਰਹੇ ਨਹੀਂ, ਉਹ ਜਿਹੜੇ ਸ਼ਬਦ ਹੈਗੇ ਆ, ਸ਼ਬਦਾਵਲੀ ਸਾਡੀ ਬਦਲ ਗਈ। ਸੋ ਉਹਦੇ ਕਰਕੇ ਹੁਣ ਕਹਿ ਲਓ ਕਿ ਆਪਾਂ ਯੂ ਨੋ ਆਧੁਨਿਕ ਪੰਜਾਬੀ ਜਿਹੜੀ ਹੈਗੀ ਮਾਡਰਨ ਪੰਜਾਬੀ, ਉਹ ਆਪਾਂ ਨਹੀਂ ਉਹ ਵੱਖਰੀ ਹੈ। ਸੋ ਦੇਰ ਇਜ਼ ਅ ਨੀਡ ਫॉर ਅਸ ਟੂ ਸਪੀਕ ਦ ਪੰਜਾਬੀ that the Guru spoke. We don't get a chance to speak that nowadays. ਕਿਧਰੇ ਮੌਕਾ ਨਹੀਂ ਮਿਲਦਾ। And the only people that speak that Punjabi really are the Kathavachiks. Yeah. Because the Kathavachiks, the Punjabi Katha ਕਰਦੇ ਨੇ, not us, not like people like me, but the ones that do proper Punjabi Katha, they get exposed to that Punjabi all the time. ਕਿਉਂਕਿ ਉਹ ਫਰੋਲਦੇ ਰਹਿੰਦੇ ਨੇ ਪਿੱਛੇ ਜਾ ਕੇ ਹਿਸਟਰੀ ਨੂੰ। ਜਿਵੇਂ ਮੈਂ ਸਾਡੇ ਪੰਜਾਬੀ ਦੇ ਟੀਚਰ ਕਹਿੰਦੇ ਹੁੰਦੇ ਸੀ ਕਿ ਜੇ ਇੱਕ ਕੋਈ ਵੀ ਪੱਥਰ ਲੈ ਕੇ ਕਿਸੇ ਵੀ ਸਾਈਜ਼ ਦਾ ਉਹਨੂੰ ਜੇ ਪਹਾੜ ਤੋਂ ਰੋੜ ਦਈਏ ਤਾਂ ਉਹ ਥੱਲੇ ਆਉਂਦਾ ਬਿਲਕੁਲ ਗੋਲ ਹੋ ਜਾਂਦਾ। ਸੋ ਪੰਜਾਬੀ ਕਦੋਂ ਦੀ ਚੱਲੀ ਹੋਈ ਹੈ ਨਾ। ਸੋ ਆਬਵੀਅਸਲੀ ਚੇਂਜਸ ਆਉਂਦੀਆਂ ਗਈਆਂ ਜਿਹੜੀ ਅੱਜ ਪੰਜਾਬੀ ਬੋਲਦੇ ਆ, ਇਟਸ ਲਾਈਕ ਟੋਟਲੀ ਡਿਫਰੈਂਟ। ਸੋ ਵੀ ਜੜ੍ਹਾਂ ਦੇ ਵਿੱਚ ਜਾਣਾ ਪਿਛੋਕੜ। ਬਟ ਇਹ ਹੁਣ ਸਾਡਾ ਫਰਜ਼ ਬਣਦਾ ਹੈ ਕਿ ਆਪਾਂ ਜ਼ੋਰ ਪਾਈਏ ਕਥਾ ਤੇ। ਸੋ ਜਿਵੇਂ ਹੁਣ ਦੇਖੋ ਕਥਾ ਕਿੰਨੀ ਆਨਲਾਈਨ ਮਾਰ ਦੇ ਨਾ ਪਾ ਦਿੱਤੀ, ਇੱਕ ਤਰੀਕੇ ਨਾਲ ਕਹਿ ਲਓ ਗੁਰੂ ਸਾਹਿਬ ਦੀ ਕਿਰਪਾ ਆ। If you go on to like gurmatvichar.com, go on to YouTube, you can get katha of Gyani Sant Singh Maskeen ji, Gyani Pindrapal ji, Gyani Kulwant Singh ji, many Sant Hardev Singh Hulu Sahib wale. So much katha is available online now, and we can just listen to it and straight away. We can even Sant Gyani Gurbachan Singh's katha of all of Guru Granth Sahib Ji Maharaj is online as well. Can I just ask, sorry to cut you off, why do you feel like people don't listen to katha? Why do you think, what's missing from katha that, you know, that's making people not sit there and listen to it? Well, firstly, maybe sometimes we're used to listen to high quality recordings, and some of the old ones, they're like, it's hard, recordings are not so high quality,
Our ears aren't trained to sit there and listen to Purani Punjabi, you know, and this is one problem. So there's the language side and there's a quality issue as well. But if you look at some of the things like Gani Kurwan Singh Ji, etc., then they've recorded it at very high quality. And even Sansing Maskeen Ji Katha is very high quality. What about in the Gurdwara though? What would you say for that? You know, we've broken this tradition of going to Gurdwara and listening to Katha. You know, like there used to be like, basically, let's put it this way, Sikhs have stopped learning. ਜਿਹੜੇ ਸਿੱਖ ਨੇ ਨਾ ਉਹ ਉਹਨਾਂ ਨੇ ਸਿੱਖਣਾ ਛੱਡਤਾ, right? Before now every Sikh was trying to develop. They had like, okay, मैं ये पंजाबी किताब पढ़नी है, ये इतिहास में पड़चोल करनी है इतिहास की, मैं ये बानी कंठ करनी है. Every day they would have some kind of mission, like, okay, I've got this much sales part to do, I've got these shabas to get kant, I've got this katha to listen. They always have some projects on the go. On the right? same ਤੁਹਾਡੀ ਗੱਲ ਦੇ ਵਿੱਚ ਗੱਲ ਆ ਕਿ ਇਹ ਤਾਂ ਹੋ ਗਿਆ ਸਾਡਾ ਧਾਰਮਿਕ ਪੱਖ ਹੈ ਨਾ, ਨਾਲ ਦੀ ਨਾਲ ਜਿਹੜਾ ਸਿੱਖ ਦਾ ਕਿਰਦਾਰ ਖੜਾ ਹੁੰਦਾ ਉਹ ਕਿ ਹੀ ਨੋਜ਼ ਸੈਲਫ ਡਿਫੈਂਸ, ਹੀ ਨੋਜ਼ ਕਿ ਉਹ ਫਿਜ਼ੀਕਲੀ ਵੀ ਬੜਾ ਫਿੱਟ ਆ, ਹੈ ਨਾ, ਕਿਉਂਕਿ ਤਨ ਤੇ ਮਨ ਦੀ ਖੇਡ ਆ ਦੋਨੇ ਚੀਜ਼ਾਂ. ਸੋ ਪੁਰਾਣਾ ਮੈਂ ਜਦੋਂ ਮੈਂ ਹਿਸਟਰੀ ਮੈਨੂੰ ਚਾਂਸ ਮਿਲਦਾ ਪੜ੍ਹਨ ਦਾ ਜਾਂ ਸੁਣਨ ਦਾ, ਉਹਦੇ 'ਚ ਸੁਣਦੇ ਆ ਕਿ ਜਦੋਂ ਜੱਥੇ ਬਣਦੇ ਆ, ਹੈ ਨਾ, ਅਤੇ ਜੱਥਿਆਂ ਦੇ ਵਿੱਚ ਮਿਸਲਾਂ ਤੋਂ ਪਹਿਲਾਂ ਦਾ ਇਤਿਹਾਸ ਆ ਜਿਹੜਾ, ਉਹਦੇ ਵਿੱਚ ਇਹ ਆ ਕਿ ਵੀ ਜਦੋਂ ਕੋਈ ਵੀ ਜੱਥੇ ਦੇ ਵਿੱਚ ਸ਼ਾਮਲ ਹੁੰਦਾ ਤਾਂ ਉਹਦੇ ਵਿੱਚ ਪਹਿਲਾਂ ਉਹਦਾ ਟੈਸਟ ਲਿਆ ਜਾਂਦਾ, ਜਿਵੇਂ ਆਪਣੇ ਇੱਥੇ ਰੋਡ ਟੈਸਟ ਲੈਂਦੇ ਆ ਬੰਦੇ ਦਾ ਲਾਇਸੈਂਸ ਦੇਣ ਲਈ, ਹੈ ਨਾ, ਅਤੇ ਉਹ ਇਹ ਕਿ ਵੀ ਉਹਨੂੰ ਗੁਰਬਾਣੀ ਦੀ ਨੌਲੇਜ ਹੈ, ਉਹਨੂੰ ਉਸਦਾ ਗਿਆਨ ਹੈ, ਟੈਸਟ ਵੀ ਕਰਦੇ ਉਹਨੂੰ ਫਿਰ ਟਾਰਗੇਟਸ ਮਿਲਦੇ ਨੇ ਕਿ ਵੀ ਤੁਸੀਂ ਨਾ ਅਗਲੇ ਸਾਲ ਵਿੱਚ ਇੰਨਾ ਕੁ ਤੁਸੀਂ ਤਰੱਕੀ ਕਰਨੀ ਹੈ, ਜੇ ਨਹੀਂ ਕੀਤੀ ਤੇ ਫਿਰ ਤੌਰ ਤੇ ਫਿਰ ਤੁਸੀਂ ਤੁਹਾਨੂੰ ਤਾੜਦੇ ਸੀਗੇ, ਤੁਸੀਂ ਕਿਉਂ ਨਹੀਂ ਕੀਤਾ, right? So these are the things that are coming out now. So what the problem is really is that the people are not made to feel that they should be learning. In the Gurdwara, na, you're not tested. Yeah, like the Sangat is not being tested, right? No. All the Sangat is being told, ਤੁਸੀਂ ਜ਼ਰੂਰ ਆ ਕੇ ਮੱਥਾ ਟੇਕੋ, ਤੁਸੀਂ ਜ਼ਰੂਰ ਆ ਕੇ ਅਖੰਡ ਪਾਠ ਬੁੱਕ ਕਰੋ, ਤੁਸੀਂ ਜ਼ਰੂਰ ਆ ਕੇ ਸੁਖਮਨੀ ਸਾਹਿਬ ਦਾ ਪਾਠ ਬੁੱਕ ਕਰੋ, but no one is telling you ਤੁਸੀਂ ਜ਼ਰੂਰ ਆ ਕੇ ਜਪਜੀ ਸਾਹਿਬ ਕੰਠ ਕਰੋ, ਜੇ ਨਹੀਂ ਕੀਤਾ ਤਾਂ ਫਿਰ ਦੱਸਣਾ ਪਏਗਾ ਕਿਉਂ ਨਹੀਂ ਕੀਤਾ. So this is a two-way thing, right? The Sangat now has stopped learning because no one's testing them and no one's forcing them to learn. So you know, people take the path of least resistance. ਨੇ ਇੱਕ ਗੱਲ ਆਮ ਕਹਾਵਤ ਹੈਗੀ ਹੈ ਕਿ ਜਿੱਥੇ ਕੋਈ ਤੁਹਾਨੂੰ ਟੈਸਟ ਨਹੀਂ ਕਰ ਰਿਹਾ ਜਿੱਥੇ ਤੁਹਾਡੀ ਪਰਖ ਨਹੀਂ ਹੋ ਰਹੀ ਤੁਸੀਂ ਕਹੋਗੇ ਰਹਿਣ ਦਿਓ ਫਿਰ ਮੈਂ ਆਰਾਮ ਕਰਾਂ. ਮੇਰੀ ਘਰੇ ਲੜਾਈ ਹੋ ਜਾਂਦੀ ਸੀ ਕਈ ਵਾਰ, ਉੱਥੇ ਤਾਂ ਚਲੋ ਮੈਨੂੰ ਐਂ ਹੁੰਦਾ ਸੀ ਇੰਡੀਆ 'ਚ ਕਿ ਇੱਥੇ ਤਾਂ ਲੋਕ ਇੱਦਾਂ ਦੇ ਹੀ ਸੋਚਦੇ ਹੈ ਨਾ, ਪੜ੍ਹੇ ਲਿਖੇ ਨਹੀਂ ਹੈਗੇ, ਕਿ ਲਾਈਕ ਗੁਰਦੁਆਰੇ ਗਏ ਪਾਠ ਦੇ ਪੈਸੇ ਦਿੱਤੇ ਕਿ ਸਾਡੇ ਪਾਠ ਕਰ ਦਿਓ, ਪਾਠ ਕਿਸੇ ਨੇ ਕੀਤਾ, ਲਾਈਕ ਆਈ ਡੋਂਟ ਨੋ ਵਾਟ ਦੇ ਥਿੰਕ ਕਿ ਕਿਸੇ ਨੇ ਸੁਣਿਆ ਨਹੀਂ, ਹੈ ਨਾ, ਵੀ ਲਾਈਕ ਉਹ ਸੋਚਦੇ ਆ ਕਿ ਵੀ ਲਾਈਕ ਦੇ ਹੈਵ ਡਨ ਦੇਅਰ ਜੌਬ. ਸੋ ਮੈਂ ਇੱਥੇ ਆਇਆ, ਇੱਥੇ ਆ ਕੇ ਮੈਂ ਜਿਹੜੀ ਚੀਜ਼ ਦੇਖੀ ਉੱਥੇ ਤਾਂ ਚਲੋ ਜੀ ਇਤਿਹਾਸਕ ਗੁਰਦੁਆਰੇ ਹੈਗੇ ਨੇ, ਜਿੱਥੇ ਗੁਰਦੁਆਰਾ ਤਾਂ ਕੋਈ ਵੀ ਜਗ੍ਹਾ ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ, ਇਟ ਸ਼ੁੱਡ ਬੀ ਰਿਸਪੈਕਟਡ ਐਜ਼ ਦ ਸੇਮ, ਪਰ ਉੱਥੇ ਲੋਕ ਇੱਦਾਂ ਕਰਦੇ ਕਿ ਉੱਥੇ ਸੁੱਖਾਂ ਪੂਰੀਆਂ ਹੁੰਦੀਆਂ ਜੀ, ਉੱਥੇ ਜਾਓ ਤਾਂ ਈਵਨ ਇੱਥੇ ਆ ਕੇ ਉੱਥੇ ਮੈਨੂੰ ਇਹ ਲੱਗਦਾ ਹੁੰਦਾ ਸੀ ਮੇ ਬੀ ਕਿ ਇੱਥੇ ਗੁਰੂ ਸਾਹਿਬ ਆਏ ਨੇ, ਹਿਸਟਰੀ ਆ, ਮੇ ਬੀ ਤਾਂ ਜ਼ਿਆਦਾ ਜਾਂਦੇ ਨੇ ਲੋਕ, ਲੈਟਸ ਸੇ ਅਨੰਦਪੁਰ ਸਾਹਿਬ ਔਰ ਲਾਈਕ, ਠੀਕ ਆ, ਮੇ ਬੀ ਤਾਂ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਆ, ਬਟ ਈਵਨ ਇੱਥੇ ਆ ਕੇ ਮੈਂ ਦੇਖਿਆ ਲਾਈਕ ਪੀਪਲ ਆਰ ਗੋਇੰਗ ਟੂ ਉੱਥੇ ਇੱਕ ਹੈਮਿਲਟਨ ਗੁਰਦੁਆਰਾ ਜੀ, ਉੱਥੇ ਸੁੱਖਾਂ ਪੂਰੀਆਂ ਹੁੰਦੀਆਂ ਨੇ, ਉੱਥੇ ਨਾਨਕ ਜੋ ਵੀ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿ ਉੱਥੇ ਮੱਸਿਆ ਲੱਗਦੀ ਆ, ਉੱਥੇ ਜੇ ਵੋ, ਵੀ ਇੱਥੇ ਵੀ ਜਿਹੜਾ ਉਹ ਭੇਡ ਚਾਲ ਬੰਦ ਨਹੀਂ ਹੋਈ, ਹੈ ਨਾ ਵੀ ਜੀ. ਉਹ ਬਾਣੀ 'ਚ ਮਹਾਰਾਜ ਕਹਿੰਦੇ ਨੇ ਕਿ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ. So the problem is that when the people are blind and the leaders are blind, then everybody is blind, right? And that's what's happening in our community, that we're not testing the Sangat and we're not testing the leaders. And there's no test for the committee members, right? ਮਾਫ ਕਰਨਾ ਬਈ ਇਹ ਸੱਚ ਹੀ ਹੈ, ਕਮੇਟੀ ਵਿੱਚ ਵੜਨ ਤੋਂ ਪਹਿਲਾਂ ਕੋਈ ਟੈਸਟ ਨਹੀਂ ਕਰਦਾ ਕਿ ਤੁਹਾਨੂੰ ਕਿੰਨੀ ਸਿੱਖੀ ਆਉਂਦੀ ਹੈ, ਕਿੰਨੇ ਕੁ ਪਾਠ ਤੁਹਾਨੂੰ ਕੰਠ ਨੇ, ਕਿੰਨੀ ਬਾਣੀ ਕੰਠ ਹੈ, ਕਿੰਨੇ ਕੁ ਤੁਸੀਂ ਮਤਲਬ ਸਹਿਜ ਪਾਠ ਕਿੱਥੇ ਜਾਂ ਰੋਲ ਕਰ ਸਕਦੇ ਹੋ, ਤੁਸੀਂ ਕਿੰਨੀ ਕਥਾ ਸੁਣੀ ਹੋਈ ਹੈ, ਕਿੰਨਾ ਇਤਿਹਾਸ ਪੜ੍ਹਿਆ ਹੈ, ਰਾਈਟ? ਸੋ ਜਿਹੜੇ ਲੋਕ ਹੁਣ ਸਾਨੂੰ ਸਾਰੇ ਨੁਮਾਇੰਦੇ ਕਹਿ ਲਓ ਕਿ ਸਾਡੇ ਲੀਡਰ ਜਿਹੜੇ ਹੈਗੇ ਆਗੂ, ਉਹ ਜੇ ਆਪ ਨਹੀਂ ਪੜ੍ਹੇ ਹੋਏ, ਉਹਨਾਂ ਨੂੰ ਆਪ ਕਿਸੇ ਨੇ ਟੈਸਟ ਨਹੀਂ ਕੀਤਾ, ਉਹ ਵੀ ਤੁਹਾਡੇ ਫਿਰ ਢਿੱਲੇ ਹੋ ਗਏ ਕਿਉਂਕਿ ਉਹਨਾਂ ਨੂੰ ਕੋਈ ਟੈਸਟ ਨਹੀਂ ਕਰਿਆ, ਕਿਧਰ ਉਹਨਾਂ ਦਾ ਕੋਈ ਸਟੈਂਡਰਡ ਨਹੀਂ ਕਿ ਤੁਸੀਂ ਇਹਨਾਂ ਕੁ ਪਾਰ ਕਰਕੇ ਤਾਂ ਹੀ ਤੁਸੀਂ ਬਣ ਸਕਦੇ ਹੋ. ਦੂਜੇ ਪਾਸੇ ਸੰਗਤ ਨੂੰ ਕੋਈ ਟੈਸਟ ਨਹੀਂ ਕਰ ਰਿਹਾ, ਰਾਈਟ? ਸੋ ਇਹ ਪੇੜ ਚਾਲ ਤਾਂ ਹੈ ਨਾ ਵੀ ਜੀ ਕਿਉਂਕਿ ਕੋਈ ਅੱਗੇ ਕੋਈ ਸ਼ੇਰ ਨਹੀਂ ਖੜਾ, ਸਮਝ ਰਹੇ ਹੋ? No one is saying ਕਿ ਰੋਕਣ ਵਾਲਾ ਕਿ ਯਾਰ ਰੁਕੋ ਯਾਰ ਕੀ ਕਰ ਰਹੇ ਹੋ ਨਾ, ਐਗਜ਼ੈਕਟਲੀ. ਨਾਲ ਕੋਈ ਆਗੂ ਵੀ ਨਹੀਂ ਪੰਥਿਕ ਤੌਰ ਤੇ, ਜੇ ਕਹਿ ਲਓ ਕਿ ਆਪਾਂ ਹੁਣ ਜੇ ਦੇਖਾਂਗੇ ਪੁਰਾਣੇ ਸਾਡੇ ਜਿਹੜੇ ਇਤਿਹਾਸ ਹੈਗੇ ਉਹਦੇ ਵਿੱਚ ਜੋ ਵੀ ਇਲਾਕਾ ਆ ਜਾਂ ਵੀ ਉੱਥੇ ਹਮੇਸ਼ਾ ਕੋਈ ਨਾ ਕੋਈ ਗੁਰਸਿੱਖ ਹੁੰਦੇ ਸੀਗੇ ਜਿਹੜੇ ਮੰਨੇ ਹੋਏ ਸੀਗੇ,
ਜੀ ਉਹ ਗੁਰਸਿੱਖ ਫਿਰ ਉਸ ਸੰਗਤ ਉੱਥੇ ਫਿਰ ਕਹਿੰਦੇ ਨਿਯੁਕਤੀ ਕਰਦੀ ਸੀਗੀ ਉਹਨਾਂ ਦੀ ਕਿ ਇਹ ਸਾਡੇ ਹੈਗੇ ਆ ਸਾਡੇ ਨੁਮਾਇੰਦੇ, ਤੇ ਫਿਰ ਉਹ ਇਕੱਠੇ ਹੋ ਕੇ ਫਿਰ ਗੁਰਮਤਾ ਬਣਾਉਂਦੇ ਸੀਗੇ, ਹੈ ਨਾ। ਪੰਜ ਪਿਆਰੇ ਕਹਿ ਲਓ ਜਾਂ ਜੋ ਵੀ ਕਹਿ ਲਓ, ਇੱਕ ਥਾਂ ਥਾਂ 'ਤੇ ਵੱਖਰੇ ਵੱਖਰੇ ਪੰਚਾਇਤਾਂ ਹੁੰਦੀ ਸੀਗੀ, ਜਾਂ ਖਾਲਸਾ ਪੰਚਾਇਤ ਹੁੰਦੀ ਸੀਗੀ ਕਿ ਇਹ ਸਾਡੇ ਆਗੂ ਨੇ, ਹੈ ਨਾ। ਸੋ ਹੁਣ ਕੀ ਹੋ ਰਿਹਾ, ਕਿਧਰੇ ਕੋਈ ਆਗੂ ਨਹੀਂ ਨਾ, ਗੁਰਮਤ ਤੌਰ 'ਤੇ ਕੋਈ ਚੁਣ ਨਹੀਂ ਜਾਂਦਾ। ਸੋ ਇੱਥੇ ਟੋਰਾਂਟੋ ਆਓਗੇ ਤੇ ਜੋ ਇੱਕ ਗੁਰਦੁਆਰਾ ਕਰ ਰਿਹਾ, ਦੂਜਾ ਗੁਰਦੁਆਰਾ ਉਹਦੇ ਬਿਲਕੁਲ ਉਲਟ ਕਰ ਰਿਹਾ। ਸੋ ਹੁਣ ਇੱਥੇ ਕੋਈ ਗੱਲ ਨਹੀਂ ਹੋ ਰਹੀ, ਕੋਈ ਤਾਲਮੇਲ ਨਹੀਂ ਹੋ ਰਹੀ, ਕਿਉਂਕਿ ਕੋਈ ਉੱਚੇ ਲੈਵਲ 'ਤੇ ਹੈ ਹੀ ਨਹੀਂ। ਗੁਰਦੁਆਰੇ ਦੇ ਉੱਚੇ ਕੋਈ ਉਹਦੇ ਉੱਤੋਂ, ਹੈ ਨਾ, ਉਸ ਦੇ ਉੱਤੇ ਕੋਈ ਹੈ ਹੀ ਨਹੀਂ ਲੈਵਲ, ਪੱਧਰ ਉੱਪਰ ਪੱਧਰ ਉੱਠ ਕੇ there's no coordination council on top, ਹੈ ਨਾ। So this is happening everywhere. ਹੁਣ ਹਰਮਨ ਸਿੰਘ, he's from Calgary, right? ਤੁਸੀਂ ਦੱਸੋ ਵੀਰ ਜੀ, what you think about this, because you obviously you've grown up in Calgary, you know about the Canadian Sangat. I mean, your parents are quite Sikh as well, है ना? ਹਾਂਜੀ, ਜਿਹੜੇ the main thing that in ਗੁਰਦੁਆਰੇ you find ਇੰਡੀਆ ਦੇ ਵਿੱਚ ਜਾਂ ਇੱਥੇ ਆ ਕੇ ਪਾਰਟ ਟਾਈਮ ਸਿੱਖੀ ਕਹਿ ਲਓ ਜਾਂ ਫੁੱਲ ਟਾਈਮ ਸਿੱਖੀ। ਹੁਣ ਆਪਾਂ ਪ੍ਰਾਇਓਰਿਟੀ ਕਿੱਥੇ ਰੱਖਦੇ ਹਾਂ, ਆਪਣਾ ਚਾਅ ਅਸਲ ਦੇ ਵਿੱਚ ਹੈ ਕਿੱਥੇ ਆ। ਜੇ ਆਪਣਾ ਚਾਅ ਗੁਰਦੁਆਰੇ ਜੇ ਆਸਾਂ ਜਾਂ ਹੋਰ ਚੀਜ਼ਾਂ ਪੂਰੀਆਂ ਕਰਨ ਵਾਸਤੇ ਹੀ ਆ, ਅਸਲ ਦੇ ਵਿੱਚ ਤੁਸੀਂ ਗੁਰਦੁਆਰੇ ਵਿੱਚ ਆਉਣਾ ਸੀਗਾ ਤੁਸੀਂ ਆਪਣੀ ਕਿਰਤ ਨੂੰ ਫਲ ਲਾਉਣ ਵਾਸਤੇ, ਜਾਂ ਤੁਸੀਂ ਇੱਥੇ ਆਉਣਾ ਸੀਗਾ ਅਕਾਲ ਪੁਰਖ ਨਾਲ ਜੁੜਨ ਵਾਸਤੇ। ਪਰ ਉਲਟ ਹੋ ਗਿਆ, ਤੁਸੀਂ ਆਪਣੇ ਕਿਰਤ ਦੀਆਂ ਆਸਾਂ ਪੂਰੀਆਂ ਕਰਨ ਵਾਸਤੇ ਤੁਸੀਂ ਗੁਰੂ ਘਰ ਆਏ ਆ। ਤੁਸੀਂ ਮਹਾਰਾਜ ਗੁਰਬਾਣੀ ਦੇ ਵਿੱਚ ਕਹਿੰਦੇ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹੋ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਅਤੇ ਉਹ ਕਹਿੰਦੇ ਜੇ ਤੁਸੀਂ ਅਸਲ ਦੇ ਵਿੱਚ ਪੁੱਤਰ ਚਾਹੁੰਦੇ ਆ, ਜਾਂ ਤੁਸੀਂ ਆਪਣੇ ਕਾਰੋਬਾਰ ਪੈਸੇ ਚਾਹੁੰਦੇ ਆ, ਕੀ ਪਤਾ ਕਿ ਉਹ ਪੈਸੇ ਜਾਂ ਪੁੱਤਰ ਹੀ ਤੁਹਾਡੇ ਸਿਰ ਦਾ ਦੁੱਖ ਦਾ ਕਾਰਨ ਬਣ ਜਾਵੇ। ਤਾਂ ਕਰਕੇ ਮਹਾਰਾਜ ਕਹਿੰਦੇ ਜੇ ਤੁਸੀਂ ਉਸ ਦਾਤੇ ਨੂੰ ਹੀ ਮੰਗ ਲਓ ਜਿਹੜਾ ਦੇਣ ਵਾਲਾ ਹੀ ਆ, ਜੇ ਦਾਤਾ ਮਿਲ ਗਿਆ ਤੁਹਾਨੂੰ ਸਭ ਕੁਛ ਮਿਲ ਗਿਆ। ਅਤੇ ਇਹ ਆਸ ਜਾਂ ਪ੍ਰਾਇਓਰਿਟੀ ਕਿੱਥੇ ਆ, ਕਿ ਕੋਈ ਮਹਾਰਾਜ ਇਹ ਵੀ ਗੁਰਬਾਣੀ 'ਚ ਕਹਿੰਦੇ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਚਾਅ ਕਿੱਥੇ ਆ, ਜਾਂ ਸਿਰ ਦੇਣ ਦੀ ਗੱਲ ਆ ਜਾਂਦੀ, ਮਹਾਰਾਜ ਕਹਿੰਦੇ ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ, ਟੋਟੇ ਕੋ ਬੇਗਤਾ ਆ। ਜਦੋਂ ਆਪਾਂ ਸਹੀ ਕੰਮ ਕਰਨਾ ਹੁੰਦਾ ਜਾਂ ਕਿਤੇ ਹੋਰ ਕੁਛ ਕਰਨਾ ਹੁੰਦਾ, ਉਦੋਂ ਇੱਕਦਮ ਉੱਠ ਜਾਂਦੇ ਆ ਕਿ ਇਹ ਚੀਜ਼ ਸੌਖੀ, ਸਾਡੇ ਮਨ ਨੂੰ ਵਧੀਆ ਲੱਗਦੀ ਆ। ਪਰ ਆਪਾਂ ਇਹ ਨਹੀਂ ਪੁੱਛਦੇ ਕਿ ਗੁਰੂ ਨੂੰ ਵਧੀਆ ਲੱਗਦੀ ਕਿ ਨਹੀਂ, ਕਿਉਂਕਿ ਸਿੱਖੀ ਕਿ ਸੰਡੇ ਪਾਰਟ ਟਾਈਮ ਹੋ ਗਈ ਕਿ ਆਪਾਂ ਸੰਡੇ ਨੂੰ ਜਾਇਆ ਕਰਨਾ, ਜਾਂ ਵਿਸਾਖੀ 'ਤੇ ਜਾਂ ਮਹੀਨੇ ਬਾਅਦ। ਚਲੋ ਇੱਕ ਸਿਸਟਮ ਲੱਗਾ ਸੀਗਾ ਇੰਡੀਆ ਦੇ ਵਿੱਚ ਕਿ ਆਪਾਂ ਸੰਗਰਾਂਦ ਨੂੰ ਜਾਣਾ, ਕਿ ਮਹੀਨੇ ਦੇ ਵਿੱਚ ਗੁਰਦੁਆਰੇ ਜਾਇਆ ਜਾਂਦਾ ਆ। ਪਰ ਉਹ ਇਹ ਮਕਸਦ ਇਹ ਸੀ ਕਿ ਤੁਸੀਂ ਮਹੀਨੇ ਦੇ ਵਿੱਚ ਘੱਟੋ ਘੱਟ ਸੰਗਤ ਕਰਨੀ ਆ। ਪਰ ਇਹ ਨਹੀਂ ਸੀਗਾ ਕਿ ਤੁਸੀਂ ਘਰੇ ਛੱਡ ਦੇਣੀ। ਕਈ ਸਾਡੇ ਕੋਲ ਚਲੋ ਮਾਤਾਵਾਂ ਆਉਂਦੀਆਂ ਨੇ ਕਿ ਸਾਡੇ ਬੱਚੇ ਨੂੰ ਸਿੱਖੀ ਦੇ ਵਿੱਚ ਲਾਓ, ਅਤੇ ਹੱਥ ਜੋੜ ਕੇ ਮਹਾਰਾਜ ਦੇ ਅੱਗੇ ਬੇਨਤੀ ਕਰਦੇ ਕਿ ਮਹਾਰਾਜ ਸੇਵਾ ਲਓ। ਪਰ ਇਹ ਮਾਤਾਵਾਂ ਨੂੰ ਇਹ ਵੀ ਬੇਨਤੀ ਅਸੀਂ ਕਰਦੇ ਹਾਂ ਕਿ ਅਸਲ ਦੇ ਵਿੱਚ ਜਿਹੜੀ ਸਿੱਖੀ ਤੁਹਾਡੇ ਬੱਚੇ ਨੂੰ ਮੈਂ ਛੋਟੇ ਹੁੰਦਿਆਂ ਜਾਣਦਾ ਹਾਂ, ਉਹ ਇੱਥੇ ਸਾਡੇ ਖੇਡਦੇ ਰਹੇ ਨੇ, ਵੱਡੇ ਹੋ ਗਏ, ਹੁਣ ਸਿੱਖੀ ਛੱਡ ਦਿੱਤੀ ਉਹਨਾਂ ਨੇ। ਪਰ ਕਾਰਨ ਕੀ ਬਣਿਆ, ਕਿਉਂਕਿ ਘਰੋਂ ਨਹੀਂ ਉਹਨਾਂ ਨੂੰ ਪ੍ਰੇਰਨਾ ਮਿਲੀ। ਕਈ ਇਹੋ ਜਿਹੇ ਵੀ ਨੇ ਕਿ ਬੱਚਿਆਂ ਨੇ ਸੰਗਤ ਦੇ ਵਿੱਚ ਜਾ ਕੇ ਉਹਨਾਂ ਨੂੰ ਰੰਗ ਚੜ੍ਹ ਗਿਆ, ਉਹਨਾਂ ਦੇ ਉਹਨਾਂ ਦੇ ਗੁਰਦੁਆਰੇ ਆਉਣ ਕਰਕੇ ਹੁਣ ਪੇਰੈਂਟਸ ਨੂੰ ਛੱਡਣਾ ਪਿਆ। ਉਹਨਾਂ ਨੇ ਕਿਹਾ ਕਿ ਪੇਰੈਂਟਸ ਨੂੰ ਕਿ ਸਾਨੂੰ ਗੁਰਦੁਆਰੇ ਛੱਡ ਕੇ ਆਓ, ਬੱਚੇ ਆਉਣ ਲੱਗ ਪਏ ਅਤੇ ਪੇਰੈਂਟਸ ਵੀ ਨਾਲ ਆਉਣ ਲੱਗ ਪਏ। ਸਾਰਾ ਪਰਿਵਾਰ ਸੁਖੀ ਆ, ਗੁਰੂ ਘਰ ਦੇ ਨਾਲ ਜੁੜਿਆ ਹੋਇਆ। ਅਤੇ ਇਸ ਕਾਰਨ ਕਰਕੇ ਆਪਣੀ ਆਸ ਅਸਲ ਦੇ ਵਿੱਚ, ਜੇ ਤੁਹਾਡੀ ਆਸ ਹੋਵੇ ਕਿ ਮੈਂ ਗੁਰੂ ਦੇ ਨਾਲ ਜੁੜਨਾ ਆ ਅਤੇ ਮੈਂ ਇਹ ਸਭ ਕੁਛ ਕਰਨਾ ਆ, ਅਤੇ ਫਿਰ ਅਸਲ ਦੇ ਵਿੱਚ ਭਾਵੇਂ ਫੌਜਾਂ 10 ਲੱਖ ਫੌਜਾਂ ਆ ਜਾਣ, ਕੋਈ ਰੋਕ ਨਹੀਂ ਸਕਦਾ। ਅਤੇ ਤਾਂ ਕਰਕੇ ਮਹਾਰਾਜ ਇਹ ਵੀ ਗੁਰਬਾਣੀ ਕਹਿੰਦੇ, ਮਨ ਕੀ ਮਤ ਤਿਆਗੋ ਹਰ ਜਨ, ਇਹ ਬਾਤ ਕਠਿਨੀ। ਇਹੀ ਤਾਂ ਕਠਿਨ ਗੱਲ ਆ ਕਿ ਆਪਾਂ ਇਹ ਚੀਜ਼ ਮਨ ਦੀ ਮਤ ਤਿਆਗਣੀ। ਆਪਾਂ ਇਹ ਸੋਚਣਾ ਕਿ ਮੈਂ ਸੋਚਦਾ ਕਿ ਜੋ ਗੁਰੂ ਕਹਿ ਰਿਹਾ ਇਹ ਸਹੀ ਆ, ਇਹ ਪੱਖ ਗਲਤ ਆ, ਹੈ ਤਾਂ ਮੈਂ ਹੀ ਆ, ਮੈਂ ਇਹਨੂੰ ਤਾਂ ਗਵਾਉਣਾ। ਅਤੇ ਮਨ ਕੀ ਮਤ ਤਿਆਗੋ ਹਰ ਜਨ, ਇਹ ਬਾਤ ਕਠਿਨੀ, ਅਣ ਦਿਨ ਹਰ ਹਰ ਨਾਮ ਧਿਆਵੋ, ਗੁਰ ਸਤਿਗੁਰ ਕੀ ਮਤ ਲੈਣੀ, ਗੁਰੂ ਦੀ ਮਤ ਲੈਣੀ ਹੈ। ਅਸਲ ਗੁਰੂ ਕੀ ਕਹਿੰਦਾ, ਮਹਾਰਾਜ ਕਹਿੰਦੇ ਸਿਰ ਦੀਜੈ ਕਾਣ ਨਾ, ਕਿ ਜਦੋਂ ਤੁਸੀਂ ਸਿਰ ਦੇ ਦਿੱਤਾ ਗੁਰੂ ਨੂੰ, ਪਿੱਛੇ ਨੂੰ ਦੇਖਣਾ ਨਹੀਂ ਹੈਗਾ ਕਿ ਲੋਕ ਕੀ ਆਣਗੇ। ਅੱਜ ਕੱਲ੍ਹ ਵਿਆਹ ਦੇਖ ਲਓ ਜਾਂ ਪ੍ਰਾਈਡ ਦੇਖ ਲਓ ਕਿ ਮੇਰੀ ਇੱਜ਼ਤ ਕਿੰਨੀ ਕੁ ਹੈ, ਲੋਕ ਕੀ ਕਹਿੰਦੇ, ਬਸ ਉੱਥੇ ਗੱਲ ਖੜੀ ਹੈ ਕਿ ਮੈਂ ਅਤੇ ਲੋਕੀ। ਪਰ ਅਸਲ ਦੇ ਵਿੱਚ ਮਹਾਰਾਜ ਕਹਿੰਦੇ ਉਹਨਾਂ ਵਿੱਚ ਰੱਬ ਆ, ਮੇਰੇ ਵਿੱਚ ਵੀ ਰੱਬ ਆ, ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਿਣ ਹੋ। ਅਸਲ ਦੇ ਵਿੱਚ ਉਹਨੂੰ ਧਿਆ ਜੋ ਦੇਣ ਵਾਲਾ ਆ, ਬਿਨ ਤੋਂ ਹੋਰ ਜੇ ਮੰਗਣਾ। ਹਾਂਜੀ, ਨਹੀਂ ਬਿਲਕੁਲ ਤੁਹਾਡੀ ਗੱਲ ਸਹੀ ਆ। ਮੈਂ ਜੇ ਆਪਣੇ ਕਿਰਦਾਰ ਵੱਲ ਹੀ ਦੇਖਾਂ ਕਿ ਆਈ ਫੀਲ ਲਾਈਕ ਆਈ ਐਮ ਨੋ ਵਨ ਟੂ ਕੁਐਸਚਨ ਈਵਨ, ਠੀਕ ਹੈ, ਕਿਉਂਕਿ ਮੇਰਾ ਕਿਰਦਾਰ ਬਹੁਤ ਥੱਲੇ ਫਿਰਦਾ ਹੈ ਨਾ, ਅਤੇ ਸਿੱਖੀ ਬੜੀ
ਬਾਲੋਂ ਨਿੱਕੀ ਹੈ ਨਾ ਖੰਡੇ ਤਿੱਖੀ। ਤੇ ਜਿਹੜੀ ਗੱਲ ਤੁਸੀਂ ਬਿਲਕੁਲ ਕਹੀ ਹੈ ਕਿ ਸਿਰ ਦੀਜੈ ਕਾਣ ਨਾ ਕੀਜੈ, ਹੈ ਨਾ, ਕਿ ਜਦੋਂ ਤੁਸੀਂ ਮੱਥਾ ਟੇਕਦੇ ਹੋ ਕਿ ਤੁਸੀਂ ਸਮਰਪਣ ਕਰ ਦਿੰਦੇ ਹੋ ਆਪਣਾ ਆਪ, ਹੈ ਨਾ। ਜਦੋਂ ਮੈਂ ਦੇਖਦਾ ਕਿ ਵੀ ਬੱਚਿਆਂ ਨੂੰ ਵੀ ਮੱਥਾ ਟੇਕਦੇ ਹਾਂ ਅਸੀਂ, ਹੈ ਨਾ, ਜਦੋਂ ਕਿ ਜਿਹੜਾ ਸਿੱਖ ਆ ਉਹਨੂੰ ਗੁਰੂ ਗ੍ਰੰਥ ਸਾਹਿਬ ਮੂਹਰੇ ਹੀ ਸਿਰ ਝੁਕਾਉਣਾ ਚਾਹੀਦਾ। ਤੇ ਮੋਸਟਲੀ ਮੈਂ ਜਦੋਂ ਦੇਖਦਾ ਹੁੰਦਾ ਕਿ ਈਵਨ ਸਾਬਤ ਸੂਰਤ ਸਿੱਖ ਵੀ ਜਦੋਂ ਪੈਰੀਂ ਹੱਥ ਲਾਉਂਦੇ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਉਹ ਕਿੰਨਾ ਕੁ ਸਹੀ ਹੈ ਤੇ ਕਿੰਨਾ ਗਲਤ ਹੈ ਜੀ? ਵੀਰ ਜੀ ਹੁਣ ਕੀ ਹੈ ਕਿ ਜੀਵਨ ਜਾਂਚ ਕਰ ਜਾਂ ਗੁਰਮਤਿ ਜਾਂਚ ਆਪਾਂ ਸਿਖਾ ਨਹੀਂ ਰਹੇ ਨਾ ਚੰਗੀ ਤਰ੍ਹਾਂ। ਕੋਈ ਡਿਸਕਸ਼ਨ ਨਹੀਂ ਹੁੰਦੀ ਗੁਰਦੁਆਰੇ ਵਿੱਚ, ਸਵਾਲ ਜਵਾਬ ਦੇ ਵੇਲੇ ਨਹੀਂ ਹੁੰਦੇ। ਜਿਵੇਂ ਹੁਣ ਆਪਾਂ ਬੈਠੇ ਇੱਥੇ ਸਵਾਲ ਜਵਾਬ ਕਰ ਰਹੇ ਹਾਂ, ਮਸਾ ਕਿਧਰੇ ਗੁਰਦੁਆਰੇ 'ਚ ਹੁੰਦਾ। ਤੁਸੀਂ ਵੀ ਦੱਸੋ, in your life growing up, is there been much of an opportunity for you to do question and answer and ask questions? See, the thing is, I've noticed that there's Sikhi camps that happen throughout the stages, you know, of the months. But if we look at it in a way that the Gurdwara committee, if we put it that way, the Gurdwara people are not, you know, I know Gurdwara that are not even supportive of these camps. Right. And like ਜਿੱਦਾਂ ਇੱਥੇ ਤਾਂ ਮੈਂ ਦੇਖਿਆ ਨਾ ਕਿ ਪਰ ਸਿੱਖੀ ਕੈਂਪ ਸਾਡੇ ਉੱਥੇ ਯੂਕੇ ਜਦੋਂ ਲੱਗਦੇ ਹੁੰਦੇ ਆ, ਕਾਫੀ ਜਿੱਦਾਂ ਸੰਗਤ ਜੁੜਦੀ ਆ, ਪੀਪਲ ਉਹਦੇ ਨਾਲ ਵੀ ਇੰਗੇਜ ਹੁੰਦੇ ਆ। ਤੇ ਜਿਹੜੇ ਵੀ ਕੋਈ ਸਵਾਲ ਆ ਜਿਹਨੂੰ ਜਵਾਬ ਲੈਣਾ ਚਾਹੁੰਦੇ ਆ, ਲਾਈਕ ਆਨਸਰਸ, ਉਹ ਸਿੱਖੀ ਕੈਂਪ ਵਿੱਚ ਪਰਸਨਲ ਪ੍ਰੋਬਲਮ ਵੀ ਜੋ ਮਰਜ਼ੀ ਤੁਸੀਂ ਹੱਥ ਕਰਕੇ ਪੁੱਛ ਲਓ। ਪਰ ਇੱਥੇ I've not seen any of that. You know, this is a hard part in the Gurdwara. So we like you asked the question about peri hath lana. There's one thing to matha take, one thing to touch someone's feet. Touching someone's feet, Maharaj says in Bani that you should do, है ना, जो दी से गुर सिखड़ा, this niv lago पाई जियो, you know, so that's a common thing that for touching someone's feet to show respect. और ਆਪਾਂ तो पंजाब जाओ तो उत्ते देखते हैं कि the people do it to everybody, their family members, ਜਿਹੜੇ ਸਿਆਣੇ ਹੈਗੇ, they do it, and the kids they learn respect that way. You know, it's important to teach kids respect for elders. So they're just showing their respect. There's nothing more than that. ਹੁਣ there's one thing to matha take and one thing to show respect, and I say always teach people to show respect. but ਜਿਹੜਾ ਮੱਥਾ ਆ ਉਹਦਾ ਅਰਥ ਕੀ ਹੈ ਕਿ ਆਪਾਂ ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਜ ਰਾਸ. So when we matha take, when we give ourselves, that's something else, and that we only do for the Guru. Yeah. So we should encourage our kids, say, look, matha take to Guru Granth Sahib Ji, but you should touch the feet of your elders. You should touch the feet of Guru Sikhs that are doing a lot of kamai or that Mahapurukhs, you know. Yeah. But that doesn't mean that you think that this is the person I should follow. This person is like, for you, is like reflecting the Guru. You learn from them and they join you towards the Guru. Yeah? But you shouldn't then lose your focus. ਇੱਕ ਜਿਵੇਂ ਹੁੰਦਾ ਹੈ ਕਿ ਇੱਕ ਤੁਹਾਡਾ ਖਸਮ ਹੈ, ਉਹਨੇ ਚਿੱਠੀ ਲਿਖੀ ਤੁਹਾਨੂੰ, ਜਿਹੜਾ ਡਾਕੀਆ ਹੈਗਾ ਉਹ ਆ ਕੇ ਪੜ੍ਹਾ ਰਿਹਾ ਤੁਹਾਨੂੰ, ਹੁਣ ਤੁਸੀਂ ਕਿਹਦੇ ਨਾਲ ਪਿਆਰ ਕਰਨਾ ਹੈ, ਡਾਕੀਆ ਨਾਲ ਜਾਂ ਖਸਮ ਨਾਲ, right? You can't love the postman who reads you the letter from your beloved. You have to love the one who wrote the letter, right? So our Guru is the one who writes the letter to us, right? So our love is with the Guru. ਸਾਡਾ ਸੰਬੰਧ ਉਹਨਾਂ ਦੇ ਨਾਲ ਹੈਗਾ, ਜਿਹੜਾ ਸਾਨੂੰ ਉਹਨਾਂ ਦੀ ਗੱਲ ਦੱਸ ਰਿਹਾ ਹੈ, ਫਿਰ ਮਾਰ ਕਹਿੰਦੇ ਉਹ ਵੀ ਵਧੀਆ ਹੈ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ. So we need those brothers, we need those people to help us to talk about our beloved, and so that's important. But ਜਿਵੇਂ ਤੁਸੀਂ ਗੱਲ ਕੀਤੀ ਕਿ where the problem stems from is that it stems really from this concept ਕਿ ਸਾਨੂੰ ਮੌਕਾ ਨਹੀਂ ਮਿਲਦਾ ਸਵਾਲ ਪੁੱਛਣ ਦਾ ਕਿ ਕਿਉਂ ਹੋ ਰਿਹਾ, ਇਹਦਾ ਮਤਲਬ ਕੀ ਆ, ਗੁਰਮਤਿ ਵਿਚਾਰ ਨਹੀਂ ਹੁੰਦੀ. This is the very important thing that's not happening now. This ਵਿਚਾਰ is not happening. So one thing I've noticed, like ਜਿਵੇਂ ਪਹਿਲਾਂ ਅਸੀਂ ਇੱਥੇ ਸ਼ੁਰੂ ਕਰਨ ਤੋਂ ਪਹਿਲਾਂ ਗੱਲ ਕੀਤੀ ਸੀ ਕਿ what's the difference between the UK, Canada or India? One thing I'm finding is actually that in America and here there's not much difference. America, Canada and England, Naujawan are pretty much the same. All I would say is that in the UK what's happened is ਕਿ ਕਾਫੀ ਉੱਥੇ ਨੌਜਵਾਨ ਹੁਣ ਪ੍ਰਚਾਰ ਕਰਨ ਲੱਗ ਪਏ compared to Canada. ਕਿਉਂ? ਉੱਥੇ ਨਾ ਜਿਹੜੇ ਤੁਹਾਡੇ ਇੱਥੇ SSA ਕਹਿੰਦੇ ਹੈਗੇ ਆ, what we call Sikh University Sikh Societies, there's many of those over there, many of them. And the Naujawan, like people of my generation, we set those Sikh societies up and we had to start taking part in teaching because there was no one to teach us. So what's happened is that many of us people became prachariks from that. They started learning and they started teaching. Now what happened in this country is that the Sikhs were very small, right, in terms of population. So they never went to many universities weren't really full of Sikhs. So the SSAs didn't really become really strong until only maybe a couple of years ago, all right? And so there's less chance for people to become teachers, become like mini prachariks, you know, and get the opportunity to go and do prachar. But it's happening now in Canada more than it would be happening in, say, America. America still is hard to go to university where there's so many Sikhs. Percentage-wise, they're much smaller. But UK being a small country and Sikhs being quite a lot of people there,
ਜਿਹੜੇ 3-4 ਯੂਨੀਵਰਸਿਟੀਜ਼ ਹੈਗੀਆਂ ਮੇਨ, there's quite a lot of Sikhs that go there. So that's one thing I know, is that there's more pracharak coming out of the way, out of UK compared to things. But ਇੱਕ ਗੱਲ, one thing I've noticed is that the new generation now, ਜਿਹੜੀ ਹੋਣ ਵਾਲੀ ਪਨੀਰੀ ਹੈਗੀ ਨਾ ਵੀਰ ਜੀ, they're very similar all over the world. India ਲੈ ਲਓ, Canada ਲੈ ਲਓ, England ਲੈ ਲਓ, they're all on WhatsApp, they're all on YouTube, they're all on Facebook, they use the same thing. ਜੀ right? ਜੀ ਜੀ And the major difference I noticed is that in India there's very few chances to ask questions. Of all the countries na, ਇੰਡੀਆ ਵਿੱਚ ਨੌਜਵਾਨਾਂ ਨੂੰ ਕਦੇ ਨਹੀਂ ਮੌਕਾ ਮਿਲਦਾ ਸਵਾਲ ਪੁੱਛਣ ਦਾ। ਜੀ ਬਿਲਕੁਲ, ਮੈਂ ਤੁਹਾਡੀ ਗੱਲ ਦੇ ਨਾਲ ਐਗਰੀ ਕਰਦਾ ਕਿ ਇੱਥੋਂ ਦਾ ਜਿਹੜੇ ਲੋਕ ਨੇ, ਜਿਹਨੂੰ ਤੁਸੀਂ ਪੁੱਛਦੇ ਵੀ ਹੋ, ਉਹ ਇੰਨੀ क्षमता ਰੱਖਦਾ ਕਿ ਯਾ ਯੂ ਹੈਵ ਰਾਈਟ ਟੂ ਆਸਕ। ਉੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦੀ ਸੋਚ ਕਹਿ ਲਓ ਉਨੀ ਕਨਫਾਈਨਡ ਆ ਕਿ ਉਹ ਕਹਿੰਦੇ ਆ ਅੱਛਾ ਤੂੰ ਪੁੱਛੇਗਾ ਹੁਣ, ਤੂੰ ਮੈਨੂੰ ਪੁੱਛਦਾ, ਕਿ ਲਾਈਕ ਉਹ ਚਾਹੁੰਦੇ ਨੇ ਕਿ ਜਿਹੜਾ ਅਸੀਂ ਆਹ ਰਾਹ ਬਣਾਤਾ ਯੂ ਹੈਵ ਟੂ ਫੋਲੋ ਇਟ, ਇਫ ਯੂ ਗੈਟ ਆਫ ਟਰੈਕ ਦੈਨ ਯੂ ਲਾਈਕ ਤੁਸੀਂ ਵਧੀਆ ਬੰਦੇ ਨਹੀਂ ਹੈਗੇ। ਤੇ ਜਿਹੜੀ ਮੇਰਾ ਕੁਐਸਚਨ ਸ਼ਰਮਿੰਦਾ ਕਰਨੇ ਸਵਾਲ ਕੀ ਪੁੱਛਿਆ ਤੁਸੀਂ ਸਾਡਾ ਪਿੰਡ ਲਾ ਲਓ ਜੀ, ਸਾਡਾ ਛੋਟਾ ਜਿਹਾ ਪਿੰਡ ਆ ਹੈ ਨਾ, ਛੋਟਾ ਤਾਂ ਨਹੀਂ ਕਹਿ ਸਕਦਾ, ਕਾਫੀ ਹੈਗਾ, ਪਰ ਉਹਦੇ ਵਿੱਚ ਹੁਣ ਪਿੰਡ ਦੇ ਵਿੱਚ ਇੱਕ ਗੁਰਦੁਆਰੇ ਦੀ ਬਜਾਏ 6 ਗੁਰਦੁਆਰੇ ਆ। ਠੀਕ ਹੈ ਜੀ, ਲਾਈਕ ਆਹ ਸਟਰੀਟ ਦੇ ਨੁੱਕਰ ਦੇ ਗੁਰਦੁਆਰਾ, ਦੈਨ ਅਗੇਨ ਆ ਗੁਰਦੁਆਰਾ, ਆਹ ਮਾਝਵੀ ਸਿੱਖਾਂ ਦਾ ਗੁਰਦੁਆਰਾ, ਆਹ ਰਮਦਾਸੀਆਂ ਦਾ ਗੁਰਦੁਆਰਾ, ਆਹ ਜੱਟਾਂ ਦਾ। ਸੋ ਮੈਨੂੰ ਕਦੇ ਕਦੇ ਨਹੀਂ ਲੱਗਦਾ ਹੁੰਦਾ ਕਿ ਵੀ ਗੁਰੂ ਦਾ ਗੁਰਦੁਆਰਾ ਹੈ, ਜੇ ਸਰੋਵਰ ਚ ਗੁਰੂ ਦਾ ਗੁਰਦੁਆਰਾ ਹੈ ਹੀ ਨਹੀਂ ਉੱਥੇ, ਬਸ ਵੱਖਰੇ ਵੱਖਰੇ ਜੱਟ ਦਾ ਗੁਰਦੁਆਰਾ ਹੈਗਾ। ਬਿਕਾਜ਼ ਸੋ ਦ ਪੀਪਲ ਥਿੰਕ ਜਿਹੜੇ ਸੋਚਦੇ ਕਿ ਜਿਹੜੇ ਅਮੀਰ ਨੇ, ਜਿਹੜੇ ਵਧੀਆ ਲੋਕ ਸਮਝਦੇ ਨੇ, ਉਹ ਕਹਿੰਦੇ ਕਿ ਯੂ ਆਰ ਨਾਟ ਅਲਾਉਡ ਇਨ ਦਿਸ ਗੁਰਦੁਆਰਾ, ਯੂ ਗੋ ਟੂ ਯੂਰ ਅਦਰ ਗੁਰਦੁਆਰਾ। ਸੋ ਬੇਸਿਕਲੀ ਕਿ ਜਿੱਥੋਂ ਕੱਢੇ ਸੀ ਉੱਥੇ ਹੀ ਫਿਰ ਚਲੇ ਗਏ, ਰਾਈਟ। ਹੁਣ ਜੇ ਜਿਹੜੇ ਬਲੇਮ ਕਰਦੇ ਆਪਾਂ ਕਿ ਆਪਣੇ ਪੰਜਾਬ ਦੇ ਵਿੱਚ ਡੇਰਾਵਾਦ ਵੱਧ ਗਿਆ, ਚਾਹੇ ਲੋਕ ਉਹਨਾਂ ਦੇ ਕੋਲੇ ਕਿਉਂ ਜਾਂਦੇ ਆ, ਕਦੇ ਕਦੇ ਮੈਨੂੰ ਲੱਗਦਾ ਹੁੰਦਾ ਬਿਕਾਜ਼ ਯੂ ਪੁਸ਼ ਦੈਮ ਆਊਟ ਐਂਡ ਦੇ ਹੈਵ ਨੋ ਐਲਸ। ਸੋ ਵੇਰ ਜਿੱਥੋਂ ਉਹਨਾਂ ਨੂੰ ਥੋੜ੍ਹੀ ਜਿਹੀ ਰਿਸਪੈਕਟ ਮਿਲਦੀ ਆ, ਵੇਰ ਜਿੱਥੋਂ ਉਹਨਾਂ ਨੂੰ ਥੋੜ੍ਹੀ ਜਿਹੀ ਮਿਲਦਾ ਕਿ ਹਾਂ, ਸੋ ਦੇ ਸਟਾਰਟ ਗੋਇੰਗ, ਦੇ ਇੰਸਟੈਡ ਆਫ ਲੁਕਿੰਗ ਕਿ ਕਿਹੜਾ ਸਹੀ ਹੈ ਕਿਹੜਾ ਗਲਤ ਆ, ਸੋ ਦੇ ਜਸਟ ਫੋਲੋਇੰਗ ਇਟ ਬਲਾਈਂਡਲੀ, ਹੈ ਨਾ। ਇਹਦੇ ਵਿੱਚ ਬਾਣੀ 'ਚ ਇਹ ਆ ਪੰਕਤੀ ਆਉਂਦੀ ਨਾ ਕਿ ਆਪਣੀ ਪ੍ਰਤੀਤ ਆਪ ਹੀ ਖੋਵੇ, ਬਹੁਤ ਉਸਕਾ ਵਿਸ਼ਵਾਸ ਨਾ ਹੋਵੇ। ਮਾਈ ਸੇ ਯੂ ਲੋਸਟ ਯੂਰ ਓਨ ਫੇਥ ਯੋਰਸੈਲਫ, ਪੀਪਲ ਕੰਪਲੇਨ ਅਬਾਊਟ ਉਹ ਬਾਬੇ ਪਿੱਛੇ ਕਿਉਂ ਚਲੇ ਗਏ, ਯੂ ਰਾਈਟ, ਤੁਸੀਂ ਕਿਸੇ ਨੂੰ ਦੁਰਕਾਰਤਾ, ਅਸੀਂ ਬਿਲਕੁਲ ਉਹਨਾਂ ਨੂੰ ਕਹਿਤਾ ਕਿ ਤੁਸੀਂ ਦੂਰ ਹੋ ਜਾਓ, ਐਂਡ ਦੈਨ ਫਿਰ ਆਪਾਂ ਕੰਪਲੇਨ ਕਰਦੇ ਦੂਰ ਕਿਉਂ ਹੋ ਗਏ। ਜਦੋਂ ਕਿ ਮੈਂ ਜਦੋਂ ਹਿਸਟਰੀ ਪੜ੍ਹਦਾ ਹੁੰਦਾ, ਲਾਈਕ ਰੰਗਰੇਟੇ ਸਿੱਖ, ਹਾਂਜੀ, ਮੈਂ ਕਹਿੰਦਾ ਹਾਂ ਵੀ ਲਾਈਕ ਭਾਈ ਜੈਤਾ ਜੀ, ਹਾਂਜੀ, ਉਹ ਤੋਂ ਬਾਅਦ ਸੁੱਖਾ ਮਹਿਤਾਬ ਸਿੰਘ, ਤੇ ਵੀ ਕਿੱਥੇ ਕਿੱਥੇ ਬੋਤਾ ਸਿੰਘ, ਗਰਜਾ ਸਿੰਘ, ਠੀਕ ਹੈ ਜੀ, ਹਾਂ, ਬੋਤਾ ਸਿੰਘ ਤੇ ਗਰਜਾ ਸਿੰਘ, ਠੀਕ ਹੈ, ਚਲੋ ਬੋਤਾ ਸਿੰਘ ਉਹ ਤਾਂ ਸੰਧੂ ਸੀਗੇ, ਗਰਜਾ ਸਿੰਘ ਉਹ ਵੀ ਰੰਗਰੇਟੇ ਸੀ। ਸੋ ਹਿਸਟਰੀ ਦੇਖੋ ਤਾਂ ਵੀ ਐ ਭਰੀ ਪਈ ਆ ਹਿਸਟਰੀ, ਬਿਲਕੁਲ, ਕਿ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਔਰ ਹਿੱਕ ਡਾਹ ਕੇ ਦਿੱਤੀਆਂ ਨੇ ਪੂਰੀਆਂ। ਤੇ ਜਦੋਂ ਅੱਜ ਹੁਣ ਮੈਂ ਇਹ ਦੇਖਦਾ ਹੁੰਦਾ ਜਿਹੜਾ ਸਿੱਖ ਦਾ ਕਿਰਦਾਰ ਆ, ਜੇ ਸਿੱਖ ਦੇ ਘਰੇ ਆਪਦੇ ਘਰੇ ਰੋਟੀ ਪੱਕਦੀ ਆ ਤੇ ਗੁਆਂਢੀ ਦੇ ਨਹੀਂ ਪੱਕਦੀ, ਤਾਂ ਸਿੱਖ ਜਿੰਨੇ ਜੋਗਾ ਹੁੰਦਾ ਆਪਦੀ ਰੋਟੀ 'ਚ ਅੱਧੀ ਰੋਟੀ ਉਹਨੂੰ ਦਿੰਦਾ, ਠੀਕ ਹੈ ਜੀ। ਹੁਣ ਜਿਹੜਾ ਇੱਥੋਂ ਦੇ ਸਿੱਖ ਨੇ ਜਿਹੜੇ ਬਾਹਰਲੀਆਂ ਕੰਟਰੀਆਂ 'ਚ ਬੈਠੇ ਨੇ, ਠੀਕ ਹੈ ਜੀ, ਉਹ ਵਧੀਆ ਸੋਹਣੀਆਂ ਜੋਬਾਂ ਉਹਨਾਂ ਨੇ ਚਲੋ ਸੋਹਣੀ ਆਪਦੀ ਮਿਹਨਤ ਮੁਸ਼ੱਕਤ ਨਾਲ ਸਾਰਾ ਕੁਛ ਬਣਾਇਆ ਹੋਇਆ। ਹੁਣ ਇੱਥੋਂ ਉੱਥੇ ਜਿਹੜੇ ਕਾਫੀ ਸਿੱਖ ਬੱਚੇ ਨੇ, ਚਾਹੇ ਸਿੱਖ ਜਨਤਾ, ਉਹ ਬਹੁਤ ਗਰੀਬ ਵੀ ਨੇ, ਉਹਨਾਂ ਕੋਲੇ ਕੋਈ ਪੜ੍ਹਾਈ ਦਾ ਸਾਧਨ ਨਹੀਂ। ਜਿਵੇਂ ਆਪਾਂ ਗੱਲ ਕਰਦੇ ਸੀ ਕਿ ਐਜੂਕੇਸ਼ਨ ਨਹੀਂ ਪਾਸ ਹੋ ਰਹੀ, ਜਿਵੇਂ ਹੁਣ ਮਾਝਵੀ ਸਿੱਖ ਨੇ, ਚਾਹੇ ਹੋਰ ਛੋਟੀਆਂ ਜਾਤਾਂ ਜਿਨ੍ਹਾਂ ਨੂੰ ਕਹਦੇ ਆਪਾਂ, ਜਾਤ ਤਾਂ ਇੱਕੋ ਆ ਸਿੱਖ ਦੀ, ਪਰ ਜਿਹੜੀਆਂ ਆਪਾਂ ਉੱਥੇ ਬਣਾ ਦਿੱਤੀਆਂ, ਠੀਕ ਹੈ ਨਾ ਜੀ, ਉਹਨਾਂ ਲਈ ਵੀ ਤੁਹਾਨੂੰ ਨਹੀਂ ਲੱਗਦਾ ਵੀ ਇੱਥੋਂ ਕੁਛ ਆਰਗੇਨਾਈਜੇਸ਼ਨਸ ਖੜੀਆਂ ਹੋਣੀਆਂ ਚਾਹੀਦੀਆਂ ਵੀ ਜਿਹੜੀਆਂ ਸਾਰਿਆਂ ਨੂੰ ਇੱਕ ਲੈਵਲ 'ਤੇ ਲੈ ਆਉਣ? ਭਾਈ ਸਾਹਿਬ ਹੁਣ ਦੇਖੋ, ਇੱਕ ਥਾਂ 'ਤੇ ਤਬਦੀਲੀ ਲਈ ਲੈ ਕੇ ਆਉਣੀ ਹੈ ਨਾ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਹੁਣ ਜਿਵੇਂ ਮੈਂ ਐਗਜ਼ਾਮਪਲ ਦਿੰਦਾ, ਆਪਾਂ ਇਸ ਸਾਲ ਨਾ ਆਪਣਾ ਪਹਿਲਾ ਕੈਂਪ ਕੀਤਾ ਸੀਗਾ ਇੰਡੀਆ ਵਿੱਚ, ਬੇਸਿਸ ਸਿੱਖੀ ਨੇ, ਹੁਣ ਵੀ ਟ੍ਰਾਈਂਗ ਟੂ ਬਿਕਮ ਇੰਟਰਨੈਸ਼ਨਲ, ਹੈ ਨਾ, ਕਿ ਹੁਣ ਪਹਿਲਾਂ ਆਪਾਂ UK ਸੀਗੇ, ਮੈਂ ਤੇ ਬਲਜੀਤ ਸਿੰਘ, ਹੁਣ ਹਰਮਨ ਸਿੰਘ ਆ ਗਿਆ ਇੱਥੇ, ਆਪਾਂ ਕੋਸ਼ਿਸ਼ ਕਰੀਏ ਥਾਂ 'ਤੇ ਸਾਡੇ ਪ੍ਰਚਾਰਕ ਹੋਣ। ਤੇ ਇੰਡੀਆ ਵਿੱਚ ਵੀ ਅਸੀਂ ਹੁਣ ਆਪਰੇਟ ਕਰ ਰਹੇ ਹੈਗੇ ਹਾਂ। ਦਿੱਲੀ ਸਾਡੇ ਕੋਲ 4 ਜਣੇ ਹੋ ਗਏ, ਤੇ ਇੱਕ ਸਿੰਘ ਹੁਣ ਪ੍ਰਚਾਰ ਕਰੇਗਾ ਹਰਮੰਦਰ ਸਾਹਿਬ ਦੇ ਵਿੱਚ, spends his day walking around finding people who are foreigners and telling them about Sikhi. ਮਤਲਬ ਹੋਇਆ ਨਹੀਂ ਕਿ ਤੇਰੇ ਬਾਹਰੋਂ SCPC hasn't got anybody who's going around telling people ਪ੍ਰਚਾਰ,
but we found ਵੈਸੇ we've got a guy ਮੈਂ ਤੇ ਉਹ UK ਰਹਿੰਦਾ ਸੀਗਾ ਸਿੰਘ ਸਾਡੇ ਕੋਲ ਨਾ, ਅੰਗਰੇਜ਼ੀ ਬੋਲਦਾ ਹੈ ਬਹੁਤ ਵਧੀਆ, ਤੇ ਉੱਥੇ ਪਹਿਲਾਂ ਆਇਆ ਸੀਗਾ ਮੋਨਾ ਸੀ ਜੀ ਤੇ ਸੰਗਤ ਵਿੱਚ ਪੈ ਕੇ ਉਹ ਫਿਰ ਉਹਨੇ ਕੇਸ ਰੱਖੇ, ਫਿਰ ਉਹਨੇ ਅੰਮ੍ਰਿਤ ਛਕਿਆ ਤੇ ਹੁਣ ਉਹ ਵਾਪਸ ਇੰਡੀਆ ਚਲੇ ਗਿਆ। ਉਹ ਹੁਣ ਅਸੀਂ ਉਹਨੂੰ ਉੱਥੇ ਪ੍ਰਚਾਰਕ ਬਣਾਤਾ। ਪਹਿਲਾਂ UK ਪ੍ਰਚਾਰ ਕਰਦੇ ਨਾਲ ਨਹੀਂ ਨਾ ਸਟ੍ਰੀਟ ਪ੍ਰਚਾਰ, ਹੁਣ ਉੱਥੇ ਸਟ੍ਰੀਟ ਪ੍ਰਚਾਰ ਕਰ ਰਿਹਾ ਹਰਮੰਦਰ ਸਾਹਿਬ। ਸੋ ਹੁਣ ਜੇ ਇੰਡੀਆ 'ਚ ਆਪਾਂ ਚੇਂਜ ਲੈ ਕੇ ਆਉਣੀ ਹੈ, ਤਬਦੀਲੀ ਅਸੀਂ ਚਾਹੁੰਦੇ ਹਾਂ ਕਿ ਹੋਵੇ ਨੌਜਵਾਨਾਂ ਵਿੱਚ, ਤੇ ਸਾਨੂੰ ਫਿਰ ਮਿਹਨਤ ਕਰਨੀ ਪਏਗੀ। ਸੋ ਇਸ ਸਾਲ ਆਪਾਂ ਪਹਿਲੀ ਵਾਰੀ ਕੈਂਪ ਕੀਤਾ ਦਿੱਲੀ ਲਾਗੇ ਫਰੀਦਾਬਾਦ ਨਾ, we did a Sikhi camp, basics and beyond, and this year we're going to do one in Pune as well ਜੀ ਉੱਥੇ ਵੀ ਪ੍ਰਚਾਰ ਕਰਨਾ ਹੈ। and then we have a whole plan for India, because ਜੇ ਮੈਂ ਉੱਥੇ ਜਾਵਾਂਗਾ ਪ੍ਰਚਾਰ ਕਰਾਂਗਾ, ਭਾਵੇਂ ਮੇਰੀ ਪੰਜਾਬੀ ਇੰਨੀ ਵਧੀਆ ਨਹੀਂ ਹੈ, ਪਰ ਲੋਕੀ ਦੇਖਣਗੇ ਕਿ ਬਾਹਰ ਦਾ ਪੜਿਆ ਲਿਖਿਆ ਫਿਰ ਵੀ ਇੱਥੇ ਆ ਕੇ ਸਿੱਖੀ ਸਰੂਪ ਵਿੱਚ ਹੋ ਕੇ ਨਾਲ ਪ੍ਰਚਾਰ ਕਰੇ ਸ਼ਬਦ ਦਾ, ਕਹਿਣਗੇ ਇੱਥੇ ਕੁਝ ਹੋਏਗਾ ਨਾ, ਹੋਊਗਾ। ਹੁਣ ਹਰਮਨ ਸਿੰਘ ਹੈਗਾ ਜਿਵੇਂ, ਹੁਣ ਇਹਦੀ ਪੰਜਾਬੀ ਵਧੀਆ ਹੈ, ਆਪਾਂ ਇਹਨੂੰ ਇੰਡੀਆ ਭੇਜਣਾ ਹੈ, ਉਹ ਵੀ ਪ੍ਰਚਾਰ ਕਰੇ ਉੱਥੇ। come there for maybe 2-3 weeks, come back again, carry on ਪ੍ਰਚਾਰ here। ਹੌਲੀ ਹੌਲੀ ਸਾਲ ਵਿੱਚ ਹੁੰਦੇ ਹੋਰ ਵੀ ਇੱਥੇ ਲੱਗ ਜਾਣ ਨੌਜਵਾਨ ਪ੍ਰਚਾਰ ਕਰਦੇ ਸਾਡੇ ਨਾਲ ਬਾਹਰ, ਇੰਗਲੈਂਡ, UK, ਕੈਨੇਡਾ, ਅਮਰੀਕਾ। but every year we send 1 or 2 people going to India on a tour ਜੀ। ਐਂਡ ਫਿਰ ਇੱਕ ਰਵਾਇਤ ਬਣ ਗਈ ਨਾ ਕਿ ਵੀ ਬਾਹਰ ਦੇ ਸਿੱਖ ਆ ਰਹੇ ਹੈਗੇ ਇੰਡੀਆ ਪ੍ਰਚਾਰ ਕਰ ਰਹੇ ਨੇ, ਐਂਡ ਵੀ ਸਟਾਰਟ ਡੂਇੰਗ ਇਟ ਇਨ not just in ਪੰਜਾਬੀ but in Hindi, in English। ਹੁਣ ਬੈਂਗਲੋਰ ਜਾਓ, ਸਾਰੇ ਨੌਜਵਾਨ ਉੱਥੇ ਅੰਗਰੇਜ਼ੀ ਬੋਲਦੇ ਨੇ, ਵਧੀਆ ਬੋਲਦੇ ਨੇ, ਜਿਵੇਂ ਉਹਨਾਂ ਦੀ ਫਰਸਟ ਲੈਂਗੁਏਜ ਹੀ ਹੈਗੀ ਹੈ ਇੰਗਲਿਸ਼। ਅੱਛਾ ਜੀ। they speak English like it's their first language, because you know in Bangalore ਲੋਕੀ ਤਾਮਿਲ ਵੀ ਹੈਗੇ ਉੱਥੇ ਨੇ, ਸਾਰੇ ਸਾਊਥ ਇੰਡੀਅਨ ਹੈਗੇ, they all speak English as their first thing। so ਉੱਥੇ ਜੇ ਤੁਸੀਂ ਜਾ ਕੇ ਕਰੋਗੇ ਪੰਜਾਬੀ ਠੇਠ ਪੰਜਾਬੀ ਪ੍ਰਚਾਰ, it's a trend of ਵੀ ਜੀ। ਹੁਣ ਦੇਖੋ ਦੋ ਗੱਲ ਬਣ ਗਈਆਂ, ਇੱਕ ਅਸੀਂ ਜਿਹੜੇ ਸਿੱਖ ਇੰਡੀਆ 'ਚ ਹੈਗੇ ਨੇ ਉਹਨਾਂ ਨੂੰ ਵੈਸੇ ਪੰਜਾਬੀ ਆਉਂਦੀ ਹੈ, the ones in India they know Punjabi anyway, especially the ones that live in Punjab, right? Even then so much prachar is happening in Punjabi, even then that people are not getting into Sikhi, so there's a problem, right? It's not ਹੁਣ ਇੱਥੇ ਆਪਾਂ ਕਹਿ ਸਕਦੇ ਕਿ ਜਿਹੜੇ ਨੌਜਵਾਨ ਹੈਗੇ ਆ ਉਹਨਾਂ ਨੂੰ ਸਮਝ ਨਹੀਂ ਆਉਂਦੀ ਤਾਂ ਸਿੱਖੀ 'ਚ ਨਹੀਂ ਪਏ, ਪਰ ਪੰਜਾਬ ਦਾ ਕੀ ਕਹੋਗੇ, right? they already understand Punjabi, so there's a problem there which is not going to be solved by more prachar in Punjabi ਜੀ। ਇੱਕ it needs to be slightly different, it needs to be something a bit different, you know। ਜਿਵੇਂ ਕਹਿ ਲਓ ਕਿ ਜੇ ਤੁਸੀਂ ਇੱਕ ਦਵਾਈ ਬਹੁਤ ਦੇਰ ਵਾਸਤੇ ਖਾਧੀ, ਅਸਰ ਉਹਨਾਂ ਦਾ ਨਹੀਂ ਹੋ ਰਿਹਾ ਜੀ, ਹੁਣ ਤੁਹਾਨੂੰ ਕੁਝ ਹੋਰ ਕਰਨਾ ਪਵੇਗਾ, but staying within Gurmat you got to start doing something different ਜੀ। you got to do something a little bit more exciting, something to make people feel like yeah, you know, this is cool, I want to get back into Sikhi because Sikhi is cool ਹੈ ਨਾ। ਸੋ ਤੁਹਾਡੀ ਗੱਲ ਦੇ ਵਿੱਚ ਸੌਰੀ ਮੈਂ ਤੁਹਾਨੂੰ ਟੋਕ ਰਿਹਾ, ਹਾਂਜੀ, ਕਿ ਪ੍ਰਚਾਰ ਦੀ ਗੱਲ ਕੀਤੀ ਤੁਸੀਂ ਹੈ ਨਾ, ਹਾਂਜੀ, ਜਿੱਦਾਂ ਨੋ ਡਾਊਟ ਇੱਥੇ ਹੁਣੇ ਨਗਰ ਕੀਰਤਨ ਬੜੇ ਠੀਕ ਹੈ ਜੀ ਧੂਮਧਾਮ ਨਾਲ ਨਿਕਲਿਆ ਹੈ ਨਾ, ਸਾਰਾ ਕੁਛ ਵੀ ਕਾਫੀ ਪੈਸਾ ਵੀ ਸਪੈਂਡ ਹੋਇਆ ਹੈ ਨਾ, ਸਾਰਾ ਕੁਛ। ਅਤੇ ਜਦੋਂ ਮੈਂ ਦੇਖਦਾ ਹੁੰਦਾ ਜੀ ਜਿਹੜੀ ਸਾਡੀ ਸਿੱਖ ਹਿਸਟਰੀ ਆ, ਜਿੱਦਾਂ ਹੁਣ 300 ਮੂਵੀ ਬਣੀ ਸੀ, ਹਾਂਜੀ ਹਾਂਜੀ ਹਾਂਜੀ, ਕਿ ਲਾਈਕ ਉਹਨਾਂ ਨੇ ਬਣਾਈ, ਅਸੀਂ ਉਹਨਾਂ ਦੇ ਕਲਚਰ ਤੋਂ ਨਾਲ ਕੋਈ ਸਾਡਾ ਸੰਬੰਧ ਵੀ ਨਹੀਂ, ਅਸੀਂ ਜਾ ਕੇ ਦੇਖੀ, ਵੀ ਕੇਮ ਟੂ ਨੋ ਹਾਊ ਬਰੇਵ ਦੇ ਵਰ, ਠੀਕ ਹੈ। ਸਾਡੇ ਬੱਚਿਆਂ ਨੇ ਕਿਹਾ ਵੀ ਮੈਂ ਉਹਨਾਂ ਵਰਗਾ ਬਣਨਾ ਹੈ ਨਾ, ਸਪਾਰਟਨ ਬਣਨਾ ਮੈਂ। ਸੋ ਤੁਹਾਨੂੰ ਨਹੀਂ ਲੱਗਦਾ ਕਿ ਜਿੱਦਾਂ ਸਾਡੇ ਜਿਹੜੇ ਮਹਾਨ ਐਡੀਆਂ ਵਧੀਆ ਵਧੀਆ ਜੰਗਾਂ ਹੋਈਆਂ ਹੈ ਨਾ, ਖੂਨ ਡੋਲਵੀਆਂ ਜੰਗਾਂ ਹੋਈਆਂ, ਉਹਨਾਂ ਨੂੰ ਵੀ ਜਿਵੇਂ ਅਣਦੇਖਿਆ ਹੀ ਕਰਤਾ ਸੀ ਵੀ ਅਸੀਂ ਸਾਡਾ ਜਿਹੜਾ ਜਿਵੇਂ ਅਸੀਂ ਨਗਰ ਕੀਰਤਨਾਂ ਤੇ ਚਾਹੇ ਹੋਰ ਕਹਿ ਲਓ ਵੀ ਪ੍ਰਚਾਰ ਦੇ ਹੋਰ ਸਾਧਨਾਂ ਦੇ ਉੱਤੇ ਸਿੱਖ ਕਮਿਊਨਿਟੀ ਜਿਹੜੀ ਆ ਪੈਸਾ ਸਪੈਂਡ ਕਰਦੀ ਆ, ਤੁਹਾਨੂੰ ਲੱਗਦਾ ਵੀ ਇਕੱਠੇ ਹੋ ਕੇ ਸਾਰਿਆਂ ਨੂੰ ਇੱਕ ਇਹ ਉਪਰਾਲਾ ਕਰਨਾ ਚਾਹੀਦਾ ਵੀ ਚਾਹੇ ਕੋਈ ਹਾਲੀਵੁੱਡ ਦੀ ਕੋਈ ਕੰਪਨੀ ਨੂੰ ਹਾਇਰ ਕਰਕੇ ਜਾਂ ਕੁਛ ਸਾਡੇ ਇਤਿਹਾਸ ਦੇ ਉੱਤੇ ਕੁਛ ਇਹੋ ਜਿਹਾ ਬਣੇ, ਯੂਥ ਦੇਖੇ ਤਾਂ ਉਹਨਾਂ ਨੂੰ ਪਤਾ ਲੱਗੇ ਸਾਡੇ ਪੁਰਖੇ ਕੀ ਸੀ, ਵਟ ਓਰੀਜਨਲੀ ਵੀ ਆਰ। ਜਿੱਦਾਂ ਮੂਵੀ ਨਹੀਂ ਕਿ ਜਿਹੜੀ ਗੱਲ ਤੁਸੀਂ ਹੁਣ ਕਰ ਰਹੇ ਹੋ ਨਾ, ਮੈਂ ਕਹਾਂਗਾ ਕਿ ਪੰਜਾਬ 'ਚ 90% ਲੋਕਾਂ ਇਹ ਚਾਹੁੰਦੇ ਨੇ ਕਿ ਇਹ ਹੋਵੇ ਜੀ, ਹੈ ਨਾ। ਤੇ ਜੇ ਦੇਖੋਗੇ ਤੇ SGPC ਕੋਲ ਇੰਨੀ ਬਜਟ ਆਲਰੇਡੀ ਹੈ, ਫਿਰ ਉਹ ਅਰਬਾਂ ਵਿੱਚ ਉਹਨਾਂ ਦੇ ਕੋਲ ਪੈਸੇ ਹੈਗੇ ਜੀ। ਦੇਖਿਆ ਮੈਂ ਆਈ ਵਾਸ ਚੈਕਿੰਗ ਇਟ ਆਊਟ ਕਿ ਪੰਜਾਬ ਗਵਰਨਮੈਂਟ ਨਾਲੋਂ ਵੀ ਹਰ ਰੋਜ਼ ਦੀ ਇਨਕਮ ਜਿਹੜੀ ਆ ਉਹਦਾ ਬਜਟ ਉੱਪਰ ਜਾਂਦਾ। SGPC ਤੇ ਇੱਕ ਨਾ SGPC ਤੇ ਥੋੜੇ ਗੁਰਦੁਆਰੇ ਨੇ, there's also independent ਗੁਰਦੁਆਰੇ, there's the GSGMC, there's all the other independent ਗੁਰਦੁਆਰੇ all over India। ਜੇ ਸਾਰੇ ਗੁਰਦੁਆਰੇ ਦੀ ਗੋਲਕ ਇਕੱਠੇ ਕਰੋਗੇ ਨਾ, I don't know how much is billions, right? Abroad all these ਗੁਰਦੁਆਰੇ, ਤੇ ਸਿੱਖ ਕੌਮ ਵਿੱਚ ਪੈਸੇ ਦੀ ਕੋਈ ਘਾਟਾ ਨਹੀਂ, and the ਗੁਰਦੁਆਰੇ are not poor of short of money either। ਪਰ ਹੁੰਦਾ ਕੀ ਹੈ ਵੀਰ ਜੀ ਕਿ ਸਾਡੇ ਕੋਲ ਕੋਈ ਸਾਡੇ ਗੁਰਦੁਆਰੇ ਪੱਧਰ ਤੋਂ ਉੱਪਰ ਕੋਈ ਸੰਸਥਾ ਨਹੀਂ ਹੈਗੀ ਜਿਹੜੀ ਸਭ ਨੂੰ ਮੈਨੇਜ ਕਰੀ ਚੰਗੀ ਤਰ੍ਹਾਂ ਦੇ।
ਨਾ ਆਰਗੇਨਾਈਜ਼ ਕੋਈ ਤਾਲਮੇਲ ਨਹੀਂ ਹੋ ਰਿਹਾ, ਕੋਆਰਡੀਨੇਸ਼ਨ ਨਹੀਂ ਹੋ ਰਹੀ ਕਿ ਵੀ ਚੰਗੀ ਤਰ੍ਹਾਂ ਆਪਾਂ ਆਪਣਾ ਜਿਹੜਾ 10 ਫੰਡ ਹੈਗਾ ਨਾ ਉਹਨੂੰ ਆਪਾਂ ਕਹਿ ਲਓ ਇਕਜੁੱਟ ਹੋ ਕੇ ਚੰਗੀ ਤਰ੍ਹਾਂ ਉਹਨੂੰ ਵਰਤੀਏ। ਉਹ ਦੁਰਵਰਤੋਂ ਹੋ ਰਹੀ ਹੈਗੀ ਹੈ, ਪੀਪਲ ਆਰ ਫਾਈਟਿੰਗ ਅਗੇਂਸਟ ਈਚ ਅਦਰ, ਕਿਉਂਕਿ it's the opposite. So this VG comes down to leadership of the panth, and at the moment the panth na is biggest problem is ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ ਸਾਡੇ ਕੋਲ ਚੰਗੇ ਲੀਡਰ ਨਹੀਂ ਹੈਗੇ, and this is our fault as well. ਹਰੇਕ ਕਹਿ ਲਓ ਕਿ ਹਰੇਕ ਸਿੱਖ ਦੀ ਇਹਦੇ ਵਿੱਚ ਹਿੱਸਾ ਹੈ, ਸਾਡੀ ਵੀ ਇਹ ਗਲਤੀ ਹੈ, because we ourselves don't understand how to find our leaders, right? Guru Sahib has told us very clearly that ਸਿੱਖਾਂ ਵਿੱਚ ਨਾ ਹੁਣ ਦੇਖੋ ਇੱਕ simple example ਹੈ, ਆਮ ਸਿੱਖ ਜਿਹੜਾ ਵੀ go to England, go to any ਗੁਰਦੁਆਰਾ and tell the ਸੰਗਤ you don't have a right to vote, ਗੁੱਸੇ ਹੋਣਗੇ। ਆਮ ਸੰਗਤ member says I should have a right to vote in the ਗੁਰਦੁਆਰਾ, it's my ਹੱਕ, ਮੇਰਾ ਹੱਕ ਹੈ ਕਿ ਮੈਂ ਆਪਣਾ ਵੋਟ ਪਾਵਾਂ, right? But the thing is ਕਿ ਜੇ ਬਾਣੀ ਪੜੋਗੇ ਨਾ ਜਿਹਦੇ knowledge ਹੀ ਹੈ ਨਹੀਂ, ਬਿਲਕੁਲ ਮਹਾਰਾਜ says ਕਿ ਕੇ ਨੇੜੇ ਕੇ ਦੂਰ, right? Some people are close, some people are far, right? ਇਹ ਗੱਲ ਸੌਖੀ ਹੈ, right? ਦੂਜੀ ਗੱਲ, ਤੁਸੀਂ ਜੇ ਕਿਸੇ ਨੂੰ ਪੁੱਛੋਗੇ ਕਿ ਕਿੰਨੇ ਕੁ ਲੋਕੀ 100 ਵਿੱਚੋਂ ਜ਼ਿਆਦਾ ਲੋਕੀ ਹੋਣਗੇ ਜਿਹੜੇ ਦੂਰ ਨੇ ਕਿ ਜ਼ਿਆਦਾ ਲੋਕੀ ਹੋਣਗੇ ਜਿਹੜੇ ਨੇੜੇ ਹੈ? ਜੀ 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 ਤੁਸੀਂ ਕੀ ਸੋਚਦੇ ਹੋ? more people far or more people close out of 100? ਮੈਂ ਕਹੂੰਗਾ ਕਿ ਜ਼ਿਆਦਾ ਦੂਰ ਹੋਣਗੇ, right? ਮਹਾਰਾਜ says ਵਿਰਲੇ ਕੇ ਦਾ ਨੇੜੇ, right? So already you've got the idea that more people that are going to be ਦੂਰ that are not going to know, ਉਹ ਜ਼ਿਆਦਾ ਹੋਣਗੇ, ਤੇ ਘੱਟ ਹੋਣਗੇ, ਘੱਟ ਗਿਣਤੀ 'ਚ ਹੋਣਗੇ ਜੇ ਲੋਕੀ ਨੇੜੇ ਨੇ, ਰਾਈਟ? ਸੋ ਹੁਣ ਜੇ ਤੁਸੀਂ ਵੋਟਿੰਗ ਪਾ ਦੋਗੇ ਨਾ, ਵੋਟਿੰਗ ਵਿੱਚ ਸਾਰੇ ਲੋਕੀ ਇਕੁਅਲ ਨੇ, ਤਾਂ ਆਲਰੇਡੀ ਤੁਸੀਂ ਨਾ ਤਰਜੀਹ ਦੇ ਦਿੱਤੀ ਹੈਗੀ ਜੇ ਲੋਕੀ ਦੂਰ ਨੇ, ਤੁਸੀਂ ਉਹਨਾਂ ਨੂੰ ਤੁਸੀਂ ਹਾਵੀ ਕਰਤਾ, ਕਿਉਂਕਿ ਉਹ ਹੈਗੇ ਜ਼ਿਆਦਾ ਜਿੱਦਾਂ ਜੀ ਮੇਰੇ ਵਰਗੇ ਲੋਕ ਨੇ ਜਿਨ੍ਹਾਂ ਨੂੰ ਪੂਰੀ ਨੌਲੇਜ ਨਹੀਂ ਹੈ ਸਿੱਖੀਜ਼ਮ ਦੀ, ਤੇ ਆਈ ਐਮ ਨੋਬਡੀ ਟੂ ਇਲੈਕਟ ਸਮਬਡੀ ਫॉर ਦ ਹਾਈ ਪੋਜੀਸ਼ਨ ਫॉर ਸਿੱਖੀ, ਰਾਈਟ? ਕੀ ਹੈ ਕਿ ਡੈਮੋਕ੍ਰੇਸੀ ਵਿੱਚ ਨਾ, ਡੈਮੋਕ੍ਰੇਸੀ ਨਾ ਜਿਹੜੀ ਕਹਿੰਦੀ ਹੈ ਕਿ ਤੁਹਾਨੂੰ ਇਹ ਹੱਕ ਹੈ ਕਿ ਤੁਹਾਡਾ ਵੋਟ ਤੇ ਕਿਸੇ ਹੋਰ ਦਾ ਵੋਟ ਸੇਮ ਹੈ, ਭਾਵੇਂ ਤੁਹਾਨੂੰ ਕੁਝ ਨਾ ਪਤਾ ਹੋਵੇ ਤੇ ਉਹਨਾਂ ਨੂੰ ਬਹੁਤ ਕੁਝ ਪਤਾ ਹੋਵੇ, ਵੋਟ ਦਾ ਜਿਹੜਾ ਭਾਅ ਹੈ ਨਾ ਸੇਮ ਹੈ, ਐਂਡ ਦੈਟਸ ਨਾਟ ਰਾਈਟ। ਜਿਵੇਂ ਸੰਤ ਹਰਦੇਵ ਸਿੰਘ ਨੇ ਇੱਕ ਵਾਰ ਨਾ ਬਹੁਤ ਵਧੀਆ ਗੱਲ ਕੀਤੀ ਸੀ, ਆਪਾਂ ਮਿਲੇ ਸੀਗੇ ਉਹਨਾਂ ਨੂੰ, ਹੁਣ ਪੂਰੇ ਹੋ ਗਏ ਨੇ, ਬਰਮਿੰਘਮ ਮਿਲੇ ਸੀਗੇ, ਉਹਨਾਂ ਨੇ ਸਾਨੂੰ ਗੱਲ ਕੀ ਕਹਿੰਦੇ, ਇੱਕ ਨਾ ਕਲਯੁਗ ਵਿੱਚ ਦੋ ਚੀਜ਼ਾਂ ਹੈਗੀ ਬੜੀ ਖਤਰਨਾਕ, ਇੱਕ ਵੋਟ ਤੇ ਇੱਕ ਨੋਟ ਜੀ, ਹੈ ਨਾ? ਤੇ ਉਹਨਾਂ ਨੇ ਕਿਹਾ ਕਿ ਦੋਨੋਂ ਜਿਹੜੇ ਨਾਲ ਉਹਨਾਂ ਦਾ ਦਾਮ ਸੇਮ ਹੈ, ਕਿਹੜੇ ਵੀ ਹੱਥ, ਚੰਗੇ ਹੱਥ 'ਚ ਹੋਣ ਮਾੜੇ ਹੱਥ 'ਚ ਹੋਣ ਨਾ, ਦਾਮ ਸੇਮ ਹੈ ਜੀ। ਉਹ ਇਹੀ ਪੰਗਾ ਹੈ, ਬਿਕੋਜ਼ ਕੇ ਨੇੜੇ ਕੇ ਦੂਰ, ਤੇ ਦੂਰ ਜ਼ਿਆਦਾ ਹੁੰਦੇ ਨੇ, ਨੇੜੇ ਘੱਟ ਹੁੰਦੇ ਨੇ। ਸੋ ਸਾਨੂੰ ਇੱਕ ਤਰੀਕਾ ਬਣਾਉਣਾ ਪਏਗਾ, ਸੰਗਤ ਦੇ ਮਨ ਵਿੱਚ ਵੀ ਸਾਨੂੰ ਇੱਕ ਚੀਜ਼ ਦ੍ਰਿੜ ਕਰਨੀ ਪਏਗੀ, ਬਈ ਸਾਨੂੰ ਨਾ ਇਕੁਆਲਿਟੀ ਨਹੀਂ ਚਾਹੀਦੀ ਸਾਰਿਆਂ ਵਿੱਚ ਵੋਟਿੰਗ ਵਿੱਚ। we don't need democracy and we don't need equality when it comes to voting. What we need to do is give preference to the Gursikhs that are nede. You have to make a system where the nede have more rights than those that are dur. ਜੀ ਜੀ ਜਿਹੜੇ ਨੇੜੇ ਨੇ ਉਹਨਾਂ ਨੂੰ ਤਰਜੀਹ ਮਿਲੇ। ਕਿਵੇਂ ਕਰਾਂਗੇ? ਹੁਣ ਇਹਦੇ ਉੱਤੇ ਮੈਂ ਇਕੱਲਾ ਨਹੀਂ, ਮੈਂ ਬਹਿ ਕੇ ਕਹਿ ਦੇਵਾਂ ਕਿ ਬਈ ਇਹੀ ਤਰੀਕਾ ਹੈ, ਪਰ ਪੰਥ ਦੇ ਜਿਹੜੇ ਕਹਿ ਲਓ ਕਿ ਗੁਣੀ ਗਿਆਨੀ ਲੋਕੀ ਹੈਗੇ ਨੇ, ਉਹਨਾਂ ਨੂੰ ਇਕੱਠੇ ਬਹਿ ਕੇ ਨਾ ਪੜਚੋਲ ਕਰਕੇ, ਇਕੱਠੇ ਵਿਚਾਰ ਕਰਕੇ ਉਹਨਾਂ ਨੂੰ ਇੱਕ ਸਿਸਟਮ ਬਣਾਉਣਾ ਪਵੇਗਾ, ਜਿਹਦੇ ਨਾਲ ਇੱਕ ਗੁਰਦੁਆਰੇ ਵਿੱਚ ਜਿਹੜੇ ਲੋਕੀ ਨੇੜੇ ਨੇ ਉਹਨਾਂ ਨੂੰ ਫਿਰ ਤਰਜੀਹ ਮਿਲੇ, ਉਹ ਹਾਵੀ ਹੋਣ। And that's what we really need at the moment. We need to get the Sangha to understand that, you know what, we shouldn't have equal rights. Ji. Right? If we can get this into the people's mind, then ਉਹ ਆਪੇ ਮੰਨ ਜਾਣਗੇ, that in later when they get presented with the system, they'll say, yeah, that's a good system, you know, we shouldn't be equal. Like there should be a difference, ਕੋਈ 8ਵੀਂ ਫੇਲ ਆ, ਕੋਈ 10ਵੀਂ ਫੇਲ ਆ। ਬਿਲਕੁਲ, ਦੁਨੀਆ ਵਿੱਚ ਤਾਂ ਹੈ, ਦੁਨੀਆ ਤੌਰ ਵਿੱਚ ਤਾਂ ਹੈ, ਆਪਾਂ ਤਾਂ ਕਹਿੰਦੇ ਉਹ ਪੜ੍ਹਾ ਲਿਖਿਆ, ਇਹਨੂੰ ਅਸੀਂ ਇਹਨੂੰ ਪ੍ਰੈਫਰੈਂਸ ਦੇਣੀ ਹੈਗੀ, but ਹੁਣ ਗੁਰਦੁਆਰੇ ਤੌਰ ਤੇ ਆਪਾਂ ਵੋਟਿੰਗ ਪਾਤੀ। ਜੀ ਜੀ। And this is not what we need, you know. Democracy is not in Sikhi. Sikhi always had Hazuri Sikhs, Sikhi always had Gur Sikhs and Aam Sangat, right? And that's why we always gave the preference to the people that were needy. ਜੀ। So on ਵੈਸੇ ਬਹੁਤ ਲੰਬਾ ਵਿਸ਼ਾ ਹੈ, we can't design the Gurdwara constitution here and whatever, you know what I mean? ਜੀ ਤੁਹਾਡੀ ਗੱਲ ਇਹਦੇ ਵਿੱਚ ਗੱਲ ਇੱਕ ਐਡ ਕਰਦਾ ਕਿ ਮੈਂ ਹਿਸਟਰੀ ਦੇ ਵਿੱਚ ਸੁਣ ਰਿਹਾ ਸੀਗਾ ਕਿ ਜੱਸਾ ਸਿੰਘ ਆਹਲੂਵਾਲੀਆ, ਹਾਂਜੀ, ਜਦੋਂ ਸਰਬੱਤ ਖਾਲਸਾ ਹੋਇਆ ਪਹਿਲੀ ਵਾਰੀ, ਹੈ ਨਾ, ਹਾਂਜੀ, ਉਹ ਵੀ ਕਿਰਦਾਰ ਹੀ ਇੰਨੇ ਵੱਡੇ ਵੱਡੇ ਸੀਗੇ ਕਿ ਉਹਨਾਂ ਨੂੰ ਇਹ ਉਪਾਧੀ ਮਿਲੀ ਸੀ ਕਿ ਜੇ ਕੋਈ ਫੈਸਲਾ ਨਹੀਂ ਕਿਸੇ ਤੋਂ ਹੁੰਦਾ ਤਾਂ ਸਿੱਖ ਕੌਮ ਜੋ ਵੀ ਜੱਸਾ ਸਿੰਘ ਆਹਲੂਵਾਲੀਆ ਫੈਸਲਾ ਕਰ ਦੂਗਾ ਅਸੈਪਟ ਕਰੋ। ਹਾਂਜੀ। ਸੋ ਉਹਦਾ ਕਿਰਦਾਰ ਉਹ ਆਪ ਦਿਖਾਉਂਦੇ ਨੇ ਜਦੋਂ ਲੇਟਰ ਔਨ ਵੈਨ ਦੇ ਜਦੋਂ ਲਾਲ ਕਿਲ੍ਹਾ ਫਤਿਹ ਕਰਦੇ ਨੇ,
ਤਾਂ ਸਿੱਖ ਕੌਮ ਸਾਰੀ ਬੇਨਤੀ ਕਰਦੀ ਜੱਸਾ ਸਿੰਘ ਆਹਲੂਵਾਲੀਆ ਨੂੰ ਕਿ ਤੁਸੀਂ ਤਖਤੇ ਤਾਊਸ ਤੇ ਬੈਠੋ ਹਨਾ, ਜਿੱਥੇ ਇੱਥੇ ਹਕੂਮਤ ਬਹਿੰਦੀ ਰਹੀ ਆ, ਰਾਜ ਹੁੰਦਾ ਰਿਹਾ, ਔਰੰਗਜ਼ੇਬ ਬਹਿੰਦਾ ਰਿਹਾ, ਤਾਂ ਵੀ ਜੱਸਾ ਸਿੰਘ ਆਹਲੂਵਾਲੀਆ ਕਹਿੰਦੇ ਨੇ ਕਿ ਨਹੀਂ, ਤਖਤ ਤੇ ਤਾਂ ਮੇਰਾ ਗੁਰੂ ਹੀ ਬੈਠ ਸਕਦਾ, ਕਿ ਸਿੱਖ ਤਾਂ ਉਹਦੇ ਚਰਨਾਂ ਦਾ ਸੇਵਾਦਾਰ ਆ। ਹਾਂਜੀ ਹਾਂਜੀ। ਕਿ ਉਹ ਕਿੱਡੇ ਮਹਾਨ ਲੋਕ ਹੋਣਗੇ ਜਿਹੜੇ ਉਸ ਦਿੱਲੀ ਦੇ ਤਖਤ ਨੂੰ ਠੋਕਰ ਮਾਰ ਕੇ ਤੁਰੇ ਆਏ ਹਨਾ। ਤੇ ਅੱਜ ਕੱਲ ਦੇ ਮੈਨੂੰ ਲੱਗਦਾ ਹੁੰਦਾ ਵੀ ਜਦੋਂ ਕੁਰਸੀ ਆ ਗਈ ਤਾਂ ਕਰਦਾਰ ਹੀ ਉੱਡ ਜਾਂਦੇ ਨੇ ਕਿਸੇ ਪਾਸੇ, ਬੈਠਣ ਵਾਸਤੇ ਤਿਆਰ ਹੁੰਦੇ ਕਿ ਮੈਂ ਬਹਿ ਜਾਵਾਂ ਪਹਿਲਾਂ ਉੱਥੇ ਕੁਰਸੀ ਉਹਦੀ ਲੱਤ ਮੈਂ ਖਿੱਚ ਕੇ ਮੈਂ ਆਪ ਬਹਿ ਜਾਵਾਂ। ਵੀਰ ਜੀ ਹੁਣ ਉਹ ਜਿਹੜੇ ਬੁਲੰਦ ਖਿਆਲੀ ਵਾਲੇ ਤੁਸੀਂ ਗੱਲ ਕਰ ਰਹੇ ਨਾ, ਹੁਣ ਇਹ ਉਹ ਕਰਦਾਰ ਗਾਇਬ ਹੋ ਗਏ ਸ਼ਾਇਦ ਹਨਾ। ਹਾਂਜੀ, ਸਾਨੂੰ ਉਹ ਬਚਪਨ ਵਿੱਚ ਪਾਣੇ ਪੈਂਦੇ ਆ ਕਿ ਨਾ, ਕਿ ਬੱਚੇ ਵਿੱਚ ਉਹ ਆਪਣਾ ਇੱਕ ਚੀਜ਼ ਦ੍ਰਿੜ ਕਰਦੀ ਹੈ ਕਿ ਉਹਨਾਂ ਦਾ ਕੈਰੈਕਟਰ ਉੱਚਾ ਹੋਵੇ, ਮਨ ਨੀਵਾ ਮਤ ਉੱਚੀ। ਇਹ ਲੋੜ ਬਹੁਤ ਜ਼ਰੂਰੀ ਹੈ। ਪਰ ਹੁਣ ਆਪਾਂ ਇਹਨੂੰ ਕਿਵੇਂ ਕਰਨਾ ਆ, ਵੀ ਹੈਵ ਟੂ ਸਟਾਰਟ ਫਰਮ ਸਕ੍ਰੈਚ ਯੂ ਨੋ, ਕਿਉਂਕਿ ਉਹ ਸਿਸਟਮ ਹੁਣ ਇੰਨਾ ਖਰਾਬ ਹੋ ਗਿਆ ਨਾ, ਵੀ ਹੈਵ ਟੂ ਸਟਾਰਟ ਫਰਮ ਸਕ੍ਰੈਚ। ਬਟ ਆਪਾਂ ਇਹ ਨਾ ਸੋਚੀਏ ਕਿ ਉਹ ਲੋਕੀ ਹੈ ਨਹੀਂ ਆ ਹੁਣ ਪੰਥ ਵਿੱਚ, ਹੈਗੇ ਨੇ ਪਰ ਉਹ ਨਾ ਲੋਕੀ ਉਹ ਬੜੇ ਥੱਕ ਗਏ ਨੇ। ਉਹ ਕਹਿੰਦੇ ਯਾਰ ਇੱਥੇ ਤਾਂ ਗਾਂਧੀ ਹੈ, ਮੈਂ ਕਿਉਂ ਪੈਰ ਪਾਵਾਂ ਵਿੱਚ, ਇਹਨਾਂ ਨੇ ਸੁਣਨੀ ਨਹੀਂ ਮੇਰੀ ਗੱਲ। ਸੋ ਸਾਨੂੰ ਹੁਣ ਲੋੜ ਹੈ ਕਿ ਆਪਾਂ ਜਿਹੜੇ ਹੁਣ ਸਾਡੇ ਹੁਣ ਦੇ ਆਗੂ ਨੇ ਉਹਨਾਂ ਨਾਲ ਜੇ ਟਕਰਾਅ ਕਰੋਗੇ ਨਾ, ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਉਹ ਆਪਣੇ ਕੁਰਸੀਆਂ ਦੇ ਮਤਲਬ ਉੱਥੇ ਬੜੇ ਪੱਕੇ ਤੌਰ ਤੇ ਬੈਠੇ ਨੇ, ਉਹਨਾਂ ਨੂੰ ਪੂਰਾ ਸਿਸਟਮ ਪਤਾ ਹੈ, ਉਹ ਸਿਸਟਮ ਉਹਨਾਂ ਦੇ ਵਾਸਤੇ ਹੀ ਬਣਿਆ, ਉਹਨਾਂ ਨੇ ਆਪ ਬਣਾਇਆ ਆਪਣੇ ਵਾਸਤੇ। ਸੋ ਉੱਥੇ ਲੜੋਗੇ ਤਾਂ ਜ਼ਿਆਦਾ ਫਾਇਦਾ ਨਹੀਂ ਹੋਣਾ। ਹੁਣ ਮੈਂ ਕੀ ਸੋਚਦਾ ਹਾਂ ਕਿ ਲੋੜ ਇਹ ਹੈ ਕਿ ਜਿਹੜੇ ਲੋਕੀ ਲੋਅਰ ਲੈਵਲ ਤੇ ਹੈਗੇ, ਸੰਗਤ ਕਹਿ ਲਓ, ਸੰਗਤ ਨੂੰ ਜਾਗਰਤ ਕਰੋ, ਉਹਨਾਂ ਵਿੱਚ ਜਾਗਰੂਕਤਾ ਆਵੇ ਕਿ ਬਈ ਆਪਾਂ ਕਿਵੇਂ ਸਿਸਟਮ ਸੰਭਾਲਣਾ ਹੈ, ਕਿ ਪੰਜ ਪਿਆਰੇ ਕੀ ਹੁੰਦੇ ਨੇ, ਗੁਰਸਿੱਖ ਕੀ ਹੁੰਦਾ ਹੈ, ਸਿੱਖੀ ਹੈ ਕੀ, ਕਮਾਈ ਕੀ ਹੁੰਦੀ ਹੈ। ਆਪਾਂ ਲੋਕਾਂ ਨੂੰ ਸਿੰਪਲ ਕਨਸੈਪਟ ਦੁਬਾਰਾ ਸਿਖਾਈਏ ਜੀ। ਜਿਹੜਾ ਅਸੀਂ ਕੰਮ ਕਰ ਰਹੇ ਹੋ ਜੇ ਬੇਸਿਕ ਸਿੱਖੀ, ਉਹਨਾਂ ਦਾ ਕੰਮ ਇਹ ਹੈ ਕਿ ਬਈ ਸਾਡਾ ਕੰਮ ਇਹ ਹੈ ਕਿ ਜਿਹੜੇ ਮੇਨ ਕਨਸੈਪਟਸ ਹੈਗੇ ਜਿਹੜੇ ਕਿ ਆਮ ਸੰਗਤ ਭੁੱਲ ਗਈ ਹੈ। ਹੁਣ ਦੇਖੋ, ਹੁਣ ਆਪਾਂ ਨਾ ਇੱਕ ਕੋਰਸ ਕਰਦੇ ਹਾਂ, ਵਾਹਿਗੁਰੂ ਕੋਰਸ ਹੈਗਾ 14 ਹਫ਼ਤੇ ਦਾ ਕੋਰਸ ਵਿੱਚ ਨਾ ਪਹਿਲਾ ਦਿਨ ਹੈਗਾ ਹੈ, ਪਹਿਲਾ ਟੌਪਿਕ ਹੈਗਾ ਆ ਇੰਟਰੋਡਕਸ਼ਨ। ਔਰ ਇੰਟਰੋਡਕਸ਼ਨ ਵਿੱਚ ਨਾ ਲੋਕੀ ਆ ਕੇ ਬੈਠ ਕੇ ਸੁਣਦੇ ਨੇ ਘੰਟੇ ਡੇਢ ਵਾਸਤੇ, ਠੀਕ ਹੈ ਨਾ, ਡਿਸਕਸ਼ਨ ਹੁੰਦੀ ਹੈ ਕਿ ਆਪਾਂ ਸਿਸਟਮ ਕਿਵੇਂ ਬਣਾਉਣਾ ਹੈ ਕੋਰਸ। ਔਰ ਉਸ ਤੋਂ ਬਾਅਦ ਕੀ ਹੁੰਦਾ ਨਾ ਕਿ ਕਈ ਲੋਕੀ ਕਹਿੰਦੇ ਨੇ ਕਿ ਨਾ ਮੈਨੂੰ ਇਹ ਇੰਝ ਮਹਿਸੂਸ ਹੋ ਰਿਹਾ ਕਿ ਮੈਂ ਜਦ ਇੱਥੇ ਆਇਆ ਸੀ ਤੇ ਮੈਂ ਸੋਚਦਾ ਕਿ ਮੈਨੂੰ ਕਾਫੀ ਕੁਝ ਪਤਾ ਹੈ ਆਪਣੇ ਸਿੱਖੀ ਬਾਰੇ, ਹੈ ਨਾ, ਮੈਂ ਦੇਖ ਲਵਾਂ ਤੁਸੀਂ ਕਿਵੇਂ ਹੈਗੇ ਹੋ। ਬਟ ਹੁਣ ਇੱਥੇ ਇੰਟਰੋਡਕਸ਼ਨ ਦੇਖ ਕੇ ਮੈਨੂੰ ਪਤਾ ਲੱਗਦਾ ਕਿ ਮੈਨੂੰ ਕੁਝ ਨਹੀਂ ਪਤਾ, ਹੈ ਨਾ। ਅਸੀਂ ਹਾਲੇ ਸ਼ੁਰੂ ਵੀ ਨਹੀਂ ਕੀਤਾ ਕੋਰਸ, ਆਲਰੇਡੀ ਉਹ ਕਹਿਣ ਲੱਗ ਪਏ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਦਾ, ਕਿਉਂਕਿ ਟੌਪਿਕ ਬਹੁਤ ਵੱਡਾ ਆ ਥੋੜ੍ਹਾ ਜਿਹਾ, ਇੰਨੇ ਸਾਰੇ ਉਹਦੇ ਵਿੱਚ ਵੱਖਰੇ ਚੀਜ਼ਾਂ ਨੇ, ਲੋਕੀ ਕਹਿੰਦੇ ਮੈਨੂੰ ਇਹਦੇ ਬਾਰੇ ਕੁਝ ਪਤਾ ਹੀ ਨਹੀਂ। ਸੋ ਜਿਵੇਂ ਤੁਸੀਂ ਹੁਣ ਗੱਲ ਕੀਤੀ ਜੱਸਾ ਸਿੰਘ ਆਹਲੂਵਾਲੀਆ ਦੀ, ਉਹਨਾਂ ਦਾ ਨਿਕਨੇਮ ਸੀਗਾ ਸੁਲਤਾਨ ਏ ਕੌਮ, ਤੇ ਇੱਕ ਹੋਰ ਨਿਕਨੇਮ ਉਹਨਾਂ ਦਾ ਇਹ ਸੀਗਾ ਗੁਰੂ ਕਾ ਲਾਲ। Yeah, people saw him as Guru Ka Lal. He is actually the jewel of the Guru, है ना, Guru's beloved. People saw him as ਇੰਨਾ ਉੱਚਾ ਕਰਦਾਰ ਸੀਗਾ ਉਹਨਾਂ ਦਾ। People say ਵਾਹ, ਉਹਨੂੰ ਲੋਕੀ ਵੀ queuing up ਕਿ ਮੈਂ ਉਹਨਾਂ ਦੇ ਹੱਥੋਂ ਅੰਮ੍ਰਿਤ ਛਕਣਾ ਹੈ। I want to be part. I want them to be part of the ਪੰਜ ਪਿਆਰੇ, right? And also they were very good ਕੀਰਤਨੀ। ਜਦੋਂ ਛੋਟੇ ਹੁੰਦੇ ਉਹ ਜਥੇ ਦੇ ਵਿੱਚ ਆਏ ਸੀ, ਸ਼ਸਤਰ ਵਿੱਚ ਵੀ ਅਸੀਂ ਨਿਪੁੰਨ ਸੀਗੇ, ਪਰ ਉਹ ਕੀਰਤਨ ਵਿੱਚ ਹੀ ਨਿਪੁੰਨ ਸੀਗੇ। And they were very good at ਕੀਰਤਨ। People would listen to their ਕੀਰਤਨ as well. ਜਦੋਂ ਜਥੇ ਚ ਸ਼ਾਮਲ ਹੋਏ ਛੋਟੇ ਜਿਹੇ ਹੁੰਦੇ, ਹਾਂਜੀ ਤਾਂ ਉਹਨਾਂ ਦੀ ਮਾਤਾ ਉਹਨੂੰ ਲੈ ਕੇ ਆਏ ਸੀ ਤੇ ਉਹਨਾਂ ਨੇ ਕੀਰਤਨ ਵੀ ਕਾਫੀ ਸਿੱਖਿਆ ਸੀਗਾ। ਤੇ ਉਹ ਸਰਦਾਰ ਕਪੂਰ ਸਿੰਘ ਨਹੀਂ, ਨਵਾਬ ਕਪੂਰ ਸਿੰਘ, ਉਹਨਾਂ ਨੇ ਕਾਫੀ ਐਡਮਿਨਿਸਟ੍ਰੇਸ਼ਨ ਵੀ ਕੀਤੀ। ਸਿਰਫ ਇਹ ਨਹੀਂ ਕਿ ਬਈ ਲੜੇ ਤੇ ਕੀਰਤਨ ਕੀਤਾ, ਉਹਨਾਂ ਨੇ ਜਿਹੜਾ ਕਹਿ ਲਓ ਕਿ ਬੋਰਿੰਗ ਕੰਮ ਨਹੀਂ ਹੈਗਾ, ਐਡਮਿਨ ਕਰਨਾ, ਪੇਪਰ ਵਰਕ, ਉਹ ਵੀ ਕੀਤਾ। ਨਵਾਬ ਕਪੂਰ ਸਿੰਘ ਦੇਖ ਲਓ, ਉਹਨਾਂ ਦਾ ਕਿੱਡਾ ਕਰਦਾਰ, ਜ਼ਗੀਰਦਾਰੀਆਂ ਵੀ ਆ ਗਈਆਂ। ਉਹ ਕਹਿੰਦੇ ਨਹੀਂ, ਸਾਡਾ ਕੰਮ ਉਹੀ ਹੈ, ਘੋੜਿਆਂ ਦੀ ਲਿੱਦ ਸਿੱਟਣਾ, ਅਸੀਂ ਉਹੀ ਚੁੱਕਾਂਗੇ, ਤਾਂ ਨਵਾਬੀ ਲਵਾਂਗੇ, ਹਨਾ, ਕਿ ਉਹ ਕਿੱਡੇ ਕਰਦਾਰ ਸੀ, ਹਨਾ। ਸੋ ਵੀਰ ਜੀ ਹੁਣ ਸਾਨੂੰ ਇੱਕ ਕੈਰੈਕਟਰ ਸਾਨੂੰ ਪਤਾ ਲੱਗਿਆ ਕਿ ਸਿੱਖ ਕਿਹੋ ਜਿਹਾ ਹੋਣਾ ਚਾਹੀਦਾ, ਹੈ ਨਾ, ਸਭ ਨੂੰ ਪਤਾ ਹੈ ਵੈਸੇ, ਪਰ ਉਹ ਆਪਾਂ ਸਿਸਟਮ ਕਿਵੇਂ ਬਣਾਉਣਾ ਹੈ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਇਹ ਜੇ ਸੁਝਾਅ ਹੈਗਾ ਕਿ ਜਿੱਥੇ ਵੀ ਸੰਗਤ ਹੋਵੇ ਨਾ ਜੀ, ਕਿ ਆਪਾਂ ਲੀਡਰ ਚੁਣਨ ਤੋਂ ਪਹਿਲਾਂ ਇੱਕ ਕੰਮ ਕਰਨਾ ਹੈ। ਜੇ ਕਿਧਰੇ ਹੁਣ ਗੁਰਦੁਆਰੇ ਲੋਕੀ ਸੋਚੇਂਗੇ ਕਿ ਸਾਡਾ ਆਗੂ ਕਿਵੇਂ ਦਾ ਹੋਵੇ, ਪਹਿਲਾਂ ਤੁਸੀਂ ਇਹ ਕਰੋ ਕਿ ਤੁਸੀਂ ਬੰਦਾ ਨਾ ਲੱਭੋ। Don't start picking, oh ਠੀਕ ਹੈ ਕਿ ਨਹੀਂ, don't start picking the person, pick the criteria। ਕਿ ਜੇ ਆਪਾਂ ਕਿਸੇ ਨੂੰ ਚੁਣਨਾ ਹੈ, ਨਿਯੁਕਤੀ ਕਰਨੀ ਹੈ, ਤੇ ਉਹ ਨਿਯੁਕਤੀ ਕਿਸ ਤੌਰ ਤੇ ਹੋਣੀ ਚਾਹੀਦੀ ਹੈ। ਮੇਕ ਯੂਰ ਸਟੈਂਡਰਡਸ, ਕਿਹੜੇ ਗੁਣ ਹੋਣੇ ਚਾਹੀਦੇ ਨੇ, ਰਾਈਟ। ਸੋ ਕਿਹੜੇ ਗੁਣ ਹੈਗੇ ਹੈ, ਕਿਹੜੇ ਗੁਣ ਨਹੀਂ ਹੋਣੇ ਚਾਹੀਦੇ, ਕਿਹੜੇ ਗੁਣ ਹੋਣੇ ਚਾਹੀਦੇ, ਇਹ ਤੁਸੀਂ ਪਹਿਲਾਂ ਲਿਸਟ ਬਣਾ ਲਓ। ਮੇਕ ਯੂਰ ਹੋਲ ਪੂਰੇ ਸਾਰੇ ਪੁਆਇੰਟਸ ਬਣਾ ਲਓ ਕਿ ਕਿੰਨੇ ਕਿ ਨੁਕਤੇ ਹੈਗੇ, ਰਾਈਟ। ਮੇਕ all the points and then you find people that fit that criteria। ਜਿਵੇਂ ਹੁਣ ਤੁਸੀਂ ਜੌਬ ਵਾਸਤੇ ਅਪਲਾਈ ਕਰੋਗੇ, ਹਮੇਸ਼ਾ ਇੱਕ ਜੌਬ ਡਿਸਕ੍ਰਿਪਸ਼ਨ ਹੁੰਦੀ ਹੈ, ਜੀ,
right? And then you say, okay, who fits job description, right? And then you make a short list. So you can't have everything perfectly, but you have to start with a job description कि उत्थे होंदा कि necessary and ideal. जी एक necessary A हैगे ने ते ideal A हैगा on top. So we have to start making job descriptions for leaders जी एक at basic level हाँ and जी at the pantic level as well. ਜੀ ਜੀ ਬਿਲਕੁਲ ਸਹੀ। ਔਰ ਮੇਰਾ ਇੱਕ ਕੁਐਸਚਨ ਤੁਹਾਨੂੰ ਹੋਰ ਹੈ ਕਿ ਅੱਜ ਜੇ ਉਹਨਾਂ ਦਾ ਕਿਰਦਾਰ ਦੇਖਣ ਦਾ ਉਦੋਂ ਜਿਹੜਾ ਸਮਾਂ ਸੀ ਘੋੜਿਆਂ ਦਾ ਸੀ, ਹਥਿਆਰਾਂ ਦਾ ਸੀ, ਹੈ ਨਾ, ਹਾਂਜੀ ਹਾਂਜੀ ਗੱਤਕਾਬਾਜੀ ਦੇ ਵਿੱਚ ਨਿਪੁੰਨਤਾ ਚਾਹੀਦੀ ਸੀ ਸਿੱਖ ਨੂੰ, ਸਿੱਖ ਤਿਆਰ ਬਰ ਤਿਆਰ ਚਾਹੀਦਾ ਸੀ, ਬਿਲਕੁਲ ਜੀ। ਠੀਕ ਹੈ ਜੀ। ਸੋ ਅੱਜ ਕੱਲ੍ਹ ਕੀ ਕਿ ਮੈਂ ਜਦੋਂ ਮੈਂ ਆਪਣੇ ਆਪ ਨੂੰ ਦੇਖਦਾ, ਮੈਨੂੰ ਸ਼ੌਂਕ ਸੀ ਛੋਟੇ ਹੁੰਦੇ ਨੂੰ ਗੱਤਕਾ ਸਿੱਖਣ ਦਾ, ਹੈ ਨਾ, ਹਾਂਜੀ ਹਾਂਜੀ ਪਰ ਜੇ ਤੁਸੀਂ ਦੇਖੋ ਅਜੋਕਾ ਸਿੱਖ ਆ ਜਿਹੜਾ ਹਾਂਜੀ ਵੀ ਹੁਣ ਟੈਕਨੋਲੋਜੀ ਪਤਾ ਲੱਗੀ ਆ, ਹਾਂਜੀ ਕਿਰਪਾਨਾਂ ਦੀ ਥਾਂ ਤੇ ਹਥਿਆਰ ਆ ਗਏ ਨੇ, ਪਿਸਤੌਲ ਆ ਗਏ ਨੇ। ਹਾਂਜੀ ਤੁਹਾਨੂੰ ਕਦੇ ਲੱਗਦਾ ਜੀ ਕਿ ਵੀ ਜਿਹੜੇ ਸਿੱਖ ਆ ਉਹਨੂੰ ਉਸ ਹਿਸਾਬ ਦੇ ਨਾਲ ਚੇਂਜ ਹੋਣਾ ਚਾਹੀਦਾ ਹੈ ਬਿਲਕੁਲ ਤੇ ਹਰ ਇੱਕ ਸਿੱਖ ਨੂੰ ਜਿਹੜੀ ਹਥਿਆਰਾਂ ਦੀ ਜਾਂਚ ਹੋਣੀ ਚਾਹੀਦੀ ਹੈ? ਬਿਲਕੁਲ ਬਿਲਕੁਲ। ਸਾਨੂੰ ਨਾ ਵੈਸੇ ਜਿਹੜੀ ਸ਼ਸਤਰ ਵਿਦਿਆ ਹੈਗੀ ਗੁਰੂ ਸਾਹਿਬ ਨੇ ਸਿਖਾਈ, ਉਹਦੇ ਵਿੱਚ ਅਨਆਰਮਡ ਕੰਬੈਟ ਵੀ ਸੀ, ਉਹਦੇ ਵਿੱਚ ਕਿਰਪਾਨ ਜਾਂ ਸ਼ਸਤਰ ਦੇ ਕੰਬੈਟ ਵੀ ਸੀਗੀ, ਤੇ ਉਹਦੇ ਵਿੱਚ ਬੰਦੂਕਾਂ ਦੀ ਵਿਦਿਆ ਵੀ ਸੀ। You know, the Sikhs were good at everything. Whereas armed, unarmed combat, every kind of shastra they would use. And nowadays, as the shastra changes, we should have learning that. So, ਹੁਣ ਮੈਂ ਕਈ ਵਾਰੀ ਕਹਿੰਦਾ, ਲੋਕੀ ਕਈ ਵਾਰੀ ਥੋੜਾ ਹੱਸ ਵੀ ਲੈਂਦੇ ਕਿ ਗੁਰਦੁਆਰੇ ਦੇ ਵਿੱਚ ਸ਼ੂਟਿੰਗ ਰੇਂਜ ਹੋਣੀ ਚਾਹੀਦੀ ਹੈ। In the Gurdwara, there should be shooting range. ਹਾਂਜੀ ਹੋਣੀ Right ਚਾਹੀਦੀ inside, like you know, like you have Canada, you have got these basements here. In the UK, we don't even have basements, right? But there should be a shooting range in every Gurdwara. Whether it's where you're firing crossbows, or you're firing arrows, or you're firing air pistols or air rifles, or actually proper guns. You should have a shooting range in every Gurdwara. ਗੁਰੂ ਅਮਰਦਾਸ ਜੀ ਨੇ ਅਖਾੜਾ, ਗੁਰੂ ਅੰਗਦ ਦੇਵ ਜੀ ਨੇ, ਗੁਰੂ ਅੰਗਦ ਦੇਵ ਜੀ ਨੇ, ਸੌਰੀ, ਹੈ ਨਾ, ਫਿਰ 6ਵੇਂ ਗੁਰੂ ਵੀ ਉਹਨਾਂ ਨੇ ਕੁਸ਼ਤੀ ਅਕਾਲ ਸਿੰਘ ਨੇ ਬਣਾਈ, right, exactly. Why don't we do it? Right, but the thing really is, Viji, that that's what you talked about earlier, है ना, कि पुराने सिख ते आज से की फर्क है. We've left this thing as well. We've stopped using Gurdwara as a training ground. जी, है ना, उत्ते सानू अजमाना चाहिए कि ना प्रैक्टिस करो, do different experimentation, कि शस्त्र भी बनाओ उत्ते. Like I went to Yuba City, उत्ते एक सिंह सेगा, and he's sharpening people's kirpans. That was his seva. He went to Nagar Kirtans. He had his kirpan sharpening machine, and he would take these blunt kirpans of people, he would sharpen them and give them back to them. Aalo, on tikha karta. So you at least have a weapon that is actually usable. yeah. So many things we've fallen back on, right? Especially the warrior side. Even on Bani taur te dekhoge na, we've left a lot of Dasam Bani as well. A lot of Puran Sikhs vich dekhoge na, if you read Pai Sahib Randeer Singh's book na, about jail chittiyan, ਉੱਥੇ ਉਹ ਲਿਖਦੇ ਨੇ ਕਿ ਜਿੱਥੇ ਉਹ ਜੇਲ੍ਹ ਵਿੱਚ ਸੀਗੇ ਨਾ, this is in only at the beginning of the century, 1900s, 100 years ago. They talk about ਜਦੋਂ ਜੇਲ੍ਹ 'ਚ ਸੀਗੇ ਉਸ ਵੇਲੇ ਜਿਹੜੇ ਸਿੱਖ ਸਨ ਨਾ, ਜਿਹਦੇ ਕਿਧਰੇ ਮਤਲਬ ਜਿਹੜੇ ਹੁਣ ਦਿਨ ਵਿੱਚ ਕੀ ਕਰਦੇ ਸੀਗੇ ਪੂਰੇ ਦਿਨ, ਜਿਤਨੇ ਬਾਣੀ, ਜਿੰਨੀ ਕੁ ਬਾਣੀ ਕੰਠ ਸੀਗੀ, ਜਿਹਨੂੰ ਇੱਕ ਨੂੰ ਕੰਠ ਹੋਵੇ ਉਹਨੇ ਉੱਚੀ ਉੱਚੀ ਬੋਲਣਾ, ਸਭ ਨੇ ਸੁਣਨੀ, ਫਿਰ ਹੌਲੀ ਹੌਲੀ ਸਭ ਨੂੰ ਕੰਠ ਹੋ ਜਾਣੀ, ਫਿਰ ਦੂਜੇ ਨੂੰ ਇੱਕ ਬਾਣੀ ਕੰਠ ਸੀ, ਉਹਨਾਂ ਨੇ ਲਿਖਿਆ ਸੀਗਾ ਉੱਥੇ ਕਿਤਾਬ ਵਿੱਚ ਕਿ ਕਿੰਨਾ ਕੁ ਸਿੱਖ ਕਿਹੜੇ ਸਿੱਖ ਸੀਗੇ ਅੰਦਰ ਤੇ ਕਿੰਨੀ ਕੀ ਬਾਣੀ ਉਹਨਾਂ ਨੂੰ ਕੰਠ ਸੀਗੀ। And you see that a lot of them had Dasam Bani ਕੰਠ, so ਚੰਡੀ ਦੀਵਾਰ ਕਿਸੇ ਨੂੰ ਕੰਠ, ਅਕਾਲ ਉਸਤਤ ਕਿਸੇ ਨੂੰ ਕੰਠ, and you know, people would read Tetti Svaye ਕਿਸੇ ਨੂੰ ਕੰਠ, and they would read it to each other. Ji. And everybody would try and get it memorized. So we've lost a lot of the Shastra Vidya side. We've lost all that the Surma, you know, apni sabhyata, the culture we had of warrior culture, Jangju Jazba, all that, you know, the warrior spirit is gone down. So those are the things that we've lost with the current system, and the only way to bring it back is through prachar, is through education. Ki ਆਪਾਂ ਦੁਬਾਰਾ ਸ਼ੁਰੂ ਕਰੀਏ. We start teaching people, kids slowly. Now ਜਿਵੇਂ ਸਾਡਾ course ਹੈ ਵਾਹਿਗੁਰੂ course, we go through kirtan, we explain to people how rag kirtan works. Okay, most people just know like rag asa, rag tanasi, they don't understand what they're saying, right? ਜੀ, ਇਹ ਮੈਂ ਵੀ ਗੱਲ ਤੁਹਾਡੀ ਜਿੱਦਾਂ ਗੁਰਬਾਣੀ ਰਾਗਾਂ 'ਚ ਉਚਰੀ ਹੈ, ਤੇ ਮੋਸਟਲੀ ਜਿੱਦਾਂ ਮੈਂ ਕੋਈ ਆਪਣੇ ਆਪ ਨੂੰ ਇੰਨਾ ਸਮਰੱਥ ਨਹੀਂ ਸਮਝਦਾ ਕਿ ਮੈਂ ਕੁਝ ਬੋਲਾਂ, ਕਿਉਂਕਿ ਮੈਂ ਆਪ ਬਹੁਤ ਊਣਾ, ਤੇ ਪਰ ਜਿਹੜੀ ਗੁਰਬਾਣੀ ਆ ਉਹ ਹੋਰ ਹੀ ਧੁਨਾਂ ਦੇ ਵਿੱਚ, ਗਾਣਿਆਂ ਦੀਆਂ ਧੁਨਾਂ ਦੇ ਵਿੱਚ, ਬਿਲਕੁਲ ਫਿਲਮੀ ਗਾਣੇ ਲੈ ਕੇ ਉਹ ਗਾ ਲੈਂਦੇ ਹਾਂ ਨਾ ਜੀ। ਸੋ ਉਸ ਵਿੱਚ ਗੁਰਦੁਆਰੇ ਬੈਠੇ ਹੋ ਤੇ ਤੁਸੀਂ ਸ਼ਬਦ ਸੁਣ ਰਹੇ ਹੋ ਤੇ ਤੁਹਾਨੂੰ ਉਹ ਗਾਣਾ ਯਾਦ ਆ ਰਿਹਾ, ਤੁਹਾਨੂੰ ਫੀਲਿੰਗ ਆ ਰਹੀ ਹੈ ਕਿ ਉਹਦਾ ਉਹ ਵੱਜ ਰਹੀ ਬੀਟ। ਨਹੀਂ ਪਤਾ ਕਿ ਇੱਕ ਗੱਲ ਇਹ ਹੈ ਕਿ ਪੰਥ ਵਿੱਚ ਜਿਹੜੀ ਊਨਤਾਈਆਂ ਹੈਗੀਆਂ ਨਾ, ਘੱਟ ਤੋਂ ਘੱਟ ਆਪਾਂ ਇਹਨਾਂ ਨੂੰ ਪਛਾਣ ਤਾਂ ਲਈਏ
ਜੀ ਇੱਕ ਉਹ ਬੰਦਾ ਹੁੰਦਾ ਜਿਹੜਾ ਕਹਿੰਦਾ ਕਿ ਸਭ ਕੁਝ ਠੀਕ ਆ, ਤੇ ਦੂਜਾ ਹੁੰਦਾ ਜਿਹੜਾ ਕਹਿੰਦਾ ਕਿ ਸਭ ਕੁਝ ਠੀਕ ਨਹੀਂ। ਹੁਣ ਜਿਹੜਾ ਬੰਦਾ ਕਹਿੰਦਾ ਕਿ ਬਈ ਹਾਂ ਸਭ ਕੁਝ ਠੀਕ ਨਹੀਂ, ਭਾਵੇਂ ਉਹਨੂੰ ਆਪ ਆਂਦਾ ਨਾ ਹੋਵੇ ਕਿ ਮੈਂ ਉਹਨੂੰ ਠੀਕ ਕਿਵੇਂ ਕਰਾਂ, ਪਰ ਘੱਟ ਤੋਂ ਘੱਟ ਉਹਨੂੰ ਪਛਾਣ ਤੋਂ ਆ ਗਈ ਉਹਨੂੰ ਇਹ ਤਾਂ ਪਤਾ ਕਿ ਇਹ ਠੀਕ ਨਹੀਂ ਹੈ, ਪਰ ਇਹਨੂੰ ਘੱਟ ਤੋਂ ਘੱਟ ਹੱਲ ਕਰਨਾ ਹੈ। ਤੁਹਾਨੂੰ ਕੋਈ ਬੰਦਾ ਲੱਭੇ ਜਿਹੜਾ ਇਹਨੂੰ ਸਿਖਾ ਸਕੇ। ਜਿਵੇਂ ਮੈਨੂੰ ਕੀਰਤਨ ਨਹੀਂ ਆਉਂਦਾ, ਪਰ ਮੈਨੂੰ ਪਤਾ ਕਿ ਕਈ ਲੋਕਾਂ ਨੂੰ ਆਉਂਦਾ ਹੈ ਨਾ, ਸਮਝ ਰਹੇ ਹੋ? ਸੋ ਹੁਣ ਮੈਨੂੰ ਇੰਨੀ ਕੀ ਜਾਂਚ ਹੈਗੀ ਕਿ ਮੈਂ ਉਹ ਬੰਦਾ ਲੱਭ ਲਵਾਂ ਜਿਹੜਾ ਮੈਨੂੰ ਸਿਖਾਵੇ ਕਿ ਮੈਂ ਕਿਵੇਂ ਇਹ ਚੀਜ਼ ਕਰਨਾ ਹੈ। ਐਕਸਪਰਟ ਜਿਹੜੇ ਲੋਕੀ ਹੁਣ ਆਪਣੇ ਆਪਣੇ ਥਾਂ ਤੇ ਨਿਪੁੰਨ ਨੇ, ਹੈ ਨਾ, ਐਕਸਪਰਟ ਨੇ, ਅਸੀਂ ਉਹਨਾਂ ਕੋਲ ਜਾ ਕੇ ਘੱਟ ਤੋਂ ਘੱਟ ਉਹਨਾਂ ਤੋਂ ਸੇਧ ਲਈਏ ਕਿ ਅਸੀਂ ਕਿਵੇਂ ਸੈੱਟ ਕਰਨਾ ਹੈ। ਪਰ ਹੋਇਆ ਕਿ ਆਪਾਂ ਇਹੀ ਭੁੱਲ ਗਏ ਕਿ ਸਾਡੇ ਵਿੱਚ ਘਾਟਾ ਕਿੱਥੇ ਹੈ। We forgotten where our ਕਮੀਆਂ are. We don't even realize what we don't know. That's the important thing to work out, ਕਿ ਜੇ ਪੰਥ ਵਿੱਚ ਕੋਈ ਸਕਿੱਲ ਹੈ ਨਾ, ਆਪਾਂ ਸਾਨੂੰ ਨਹੀਂ ਆਉਂਦਾ, ਆਪਾਂ ਬੰਦਾ ਲੱਭੀਏ ਜਿਹਨੂੰ ਆਉਂਦਾ ਹੈ, ਉਹਨੂੰ ਕਹੀਏ ਕਿ ਤੁਸੀਂ ਉਹ ਸਿਖਾਉਣਾ ਹੈ, ਰਾਈਟ? ਹੁਣ ਜਿਵੇਂ there's been many people in the ਪੰਥ that have got a lot of ਗਿਆਨ, we never show them any respect. ਦੇਖੋ, we've got all these gurdwara all over the world. I ask you one question. Which gurdwara do you know of where they've sponsored someone to go and become an expert in Rag Kirtan? None. I don't know a single gurdwara that said to somebody, "Tu kaam na kari, don't work. We're here for you. Yeah, we pay you this much money a year. You become an expert in Rag Kirtan, So that you can train. right? You can train on afterwards, right? 6 ਸਾਲ ਤੂੰ ਪੜ੍ਹੀ, ਉਸ ਤੋਂ ਬਾਅਦ ਤੂੰ ਸਿਖਾਣਾ ਹੈ." We haven't got one person who's been given this job, like in the Western world. And so much money we have, right? Any gurdwara could afford to give somebody 20 grand a year just to carry on studying and just ਸੰਗਤ ਨੂੰ ਦੱਸਦਾ ਕਿ ਆਪਾਂ ਸਿਸਟਮ ਕੀਤਾ. Now we're trying to do that as a prachar organization. We're trying to create a fund which will find people that have got skill sets that are good at certain skill sets, ਜਿਹੜੇ ਕਿ ਇੱਕ skill set ਕਹਿ ਲਓ ਜਿਹੜਾ ਪੰਥ ਵਿੱਚ ਨਹੀਂ ਹੈ, ਉਹਦੇ ਵਿੱਚ ਉਹਨਾਂ ਨੂੰ ਥੋੜੀ ਮਤਲਬ ਨਿਪੁੰਨ ਹੋ ਗਏ, ਹੈ ਨਾ। ਆਪਾਂ ਉਹਨਾਂ ਨੂੰ ਕਹਾਂਗੇ ਤੁਸੀਂ ਇਹਨੂੰ ਹੋਰ ਵੀ ਤੁਸੀਂ ਇਹਨੂੰ ਸਿੱਖੋ, and ਤੁਸੀਂ ਜਾ ਕੇ ਫਿਰ ਹੋਰਾਂ ਨੂੰ ਸਿਖਾਣਾ। So we found a Singh who's going to become an expert in the Rag Kirtan, है ना, and the Puratan Itihas of Rag as well. So we're going to train him now and sponsor him to do his PhD and become an expert at the world level. So he can train a lot so he can train more people. And then the same thing we need, like in Santhya for example, ਹੁਣ ਨੌਜਵਾਨ ਹੈਗੇ ਇੱਥੇ that are good at Santhya. ਕੋਈ ਗੁਰਦੁਆਰਾ ਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਇੰਜ ਕਰੋ, ਪੜ੍ਹਾਈ ਛੱਡੋ, ਕੰਮ ਛੱਡੋ, ਤੁਹਾਡਾ ਕੰਮ ਇਹ ਹੈ, ਤੁਸੀਂ ਨਾ ਇੱਕ ਬਣੋ ਸਾਡੇ ਟੀਚਰ ਸੰਥਿਆ ਵਾਸਤੇ, become an expert, teach the next generation, and not just become an expert in Aad Guru Granth Sahib Ji Maharaj, but also in Dasan Bani, also in Sarablo Bani, also in Bhai Gurdas Yawara, Kabit Saiya, and all the Puratan Granths. ਵਿਦਵਾਨ ਬਣੋ ਜੀ, ਤੁਹਾਨੂੰ ਲੋੜ ਨਹੀਂ ਕਿ ਤੁਸੀਂ ਆ ਕੇ ਪ੍ਰਚਾਰ ਕਰੋ, ਕਥਾ ਕਰੋ, just become a ਵਿਦਵਾਨ, so you know at least, and people can come and ask you questions. ਤੁਸੀਂ ਇੱਕ ਵਿਦਵਾਨ ਬਣੋ, ਜਿਵੇਂ ਯੂਨੀਵਰਸਿਟੀ ਪ੍ਰੋਫੈਸਰ ਨਹੀਂ ਹੁੰਦਾ, ਉਹਨੇ ਯੂਨੀਵਰਸਿਟੀ ਪ੍ਰੋਫੈਸਰ ਹੁਣ ਲੈਕਚਰ ਕਰਦਾ ਹੈ ਜੀ, ਲੈਕਚਰ ਕਰਦਾ ਹੈ ਜਿਹੜੇ ਸਟੂਡੈਂਟਸ ਹੈਗੇ ਫੁੱਲ ਟਾਈਮ, ਹਾਂਜੀ, ਉਹਨਾਂ ਨੂੰ ਲੋੜ ਨਹੀਂ ਕਿ ਜਾ ਕੇ ਫਿਰ ਸੜਕਾਂ ਤੇ ਲੋਕਾਂ ਨੂੰ ਦੱਸਣਗੇ ਜਿਹਨਾਂ ਨੂੰ ਕੁਝ ਨਹੀਂ ਪਤਾ, ਰਾਈਟ? You give him a certain respect, give him a certain income so they become an expert. We should have our own university ਜੀ, ਜਿੱਥੇ Sikhi skills ਹੋਣ. We don't have to care about Sikhi or is it registered under the government or whatever. We don't need that. ਸਾਨੂੰ ਕੀ ਲੋੜ ਹੈ ਜੀ ਜੀ? Yeah, we just have to find our experts and our vidya, and then we support them to become even better. Yeah. I've met many ਨੌਜਵਾਨ, ਹੈ ਨਾ, ਮੈਂ ਕਹਿੰਦਾ ਕਿ ਕਈ ਵਾਰੀ ਲੋਕ, ਹੁਣ ਮੇਰੀ ਉਮਰ ਥੋੜੀ ਵੱਡੀ ਹੈ ਨਾ, ਹਰਮਨ ਸਿੰਘ ਹੁਣ 21 ਸਾਲ ਹੈ ਜੀ, ਮੈਂ ਹੈਗਾ 36, ਮੈਂ 37 ਹੋਣ ਲੱਗਿਆ, so ਮੇਰੀ generation ਥੋੜੀ ਵੱਖਰੀ ਹੈ, about 15 years gap between me and Harman Singh, right? So now imagine this, I'm not going to now become an expert in some of the things that I want to become an expert in. I've got kids, I'm busy. Time is gone now. My time is passed on, right? But I have to find people who are 14, 15 years old, or 21 years old to finish a degree, and say to them, you know what, don't worry about it. Here's your job. You become an expert in this thing. Specialize. Become a real expert, then go and teach somebody else. So ਹੁਣ ਮੈਂ ਆਪਣੇ ਆਪ ਦੀ ਇਹ ਸਮਝਦਾ ਕਿ ਹੁਣ ਕਿ ਮੈਂ ਹੁਣ ਇਹ ਨਹੀਂ ਕਰਨਾ ਕਿ ਮੈਂ ਆਪ ਹੀ ਸਿੱਖਾਂ, ਮੇਰਾ ਕੰਮ ਹੈਗਾ ਕੋਆਰਡੀਨੇਸ਼ਨ ਕਰਨੀ ਕਿ ਮੇਰੇ ਤੋਂ ਵਧੀਆ ਲੋਕੀ ਜ਼ਿਆਦਾ ਸਿੱਖਣ, then later on they become the leaders, so pass on the leadership, you know, and for us to do that at the panthic level, the ਜਿਹੜੇ ਹੁਣ ਸਾਡੇ ਹੈਗੇ ਲੀਡਰ, they don't know what they don't know, they don't care that they don't know something, they're not trying to make the next leaders. ਆਪਾਂ ਟ੍ਰੇਨ ਨਹੀਂ ਕਰੇ ਕਿ ਸਾਨੂੰ ਹੁਣ ਜੇ ਸਾਡਾ ਮੇਲਾ ਨਿਕਲ ਗਿਆ, ਸਾਡੇ ਤੋਂ ਵਧੀਆ ਕੋਈ ਅੱਗੇ ਆਵੇ, ਕਿਉਂਕਿ ਟ੍ਰੇਨਿੰਗ ਹੋਵੇ ਫॉर द ਨੈਕਸਟ ਜਨਰੇਸ਼ਨ। ਮੈਨੂੰ ਇਹ ਲੱਗਦਾ ਕਿ ਜੀ ਜਿੱਦਾਂ ਉਹ ਇੱਕ ਬੰਦੇ ਦਾ ਕਹਿੰਦੇ ਉਸਤਾਦ ਜੀ ਕਹਿੰਦੇ ਹੁੰਦੇ ਸੀ ਕਿ ਇੱਕ ਗੱਲ ਬੜੀ ਜ਼ਰੂਰੀ ਆ ਜ਼ਿੰਦਗੀ 'ਚ, ਤੁਹਾਨੂੰ ਜੇ ਇਹ ਪਤਾ ਕਿ ਮੈਨੂੰ ਕੀ ਪਤਾ ਤੇ ਕੀ ਨਹੀਂ ਪਤਾ,
ਯੂ ਹੈਵ ਟੂ ਫਿਗਰ ਦਿਸ Yeah. ਆਊਟ ਕਿ ਮੈਨੂੰ ਕੀ ਆਉਂਦਾ ਤੇ ਕੀ ਨਹੀਂ ਆਉਂਦਾ ਬਿਲਕੁਲ ਜੇ ਤੁਸੀਂ ਇਹ ਗੱਲਾਂ ਦਾ ਦੋ ਚੀਜ਼ਾਂ ਦਾ ਗਿਆਨ ਤੁਹਾਨੂੰ ਹੋ ਗਿਆ ਕਿਉਂਕਿ ਵਿਸ਼- ਮੈਨੂੰ ਆ ਵਿਸ਼ਲੇਸ਼ਣ ਆਉਂਦਾ ਕਰਨਾ ਆ ਗਿਆ ਹੈ ਤੁਹਾਨੂੰ ਆਈ ਐਮ ਗੁੱਡ ਐਟ ਦਿਸ ਰਾਈਟ ਆ ਮੈਨੂੰ ਨਹੀਂ ਆਉਂਦਾ ਸੋ ਆਈ ਹੈਵ ਟੂ ਗੈਟ ਗੁੱਡ ਐਟ ਦੈਟ ਰਾਈਟ ਸੋ ਇਫ ਯੂ ਆਰ ਕਨਫਿਊਜ਼ਡ ਕਿ ਆ ਪਤਾ ਨਹੀਂ ਮੈਨੂੰ ਆਉਂਦਾ ਪਤਾ ਨਹੀਂ ਆਉਂਦਾ ਸੋ ਦੈਨ ਯੂ ਕੈਨ ਲਰਨ ਨਥਿੰਗ ਰਾਈਟ ਸੋ ਮੋਸਟਲੀ ਮੈਨੂੰ ਜਿਹੜੇ ਮੇਰੇ ਉਮਰ ਦੇ ਨੌਜਵਾਨ ਚਾਹੇ ਸਿੱਖੀ ਤੋਂ ਕਹਿ ਲਓ ਥੋੜੇ ਜਿਹੇ ਪਾਸੇ ਹਟ ਗਏ ਨੇ ਹਾਂਜੀ ਹਾਂਜੀ ਉਹ ਇਸ ਚੱਕਰ 'ਚ ਉਲਝ ਗਏ ਨੇ ਉਹ ਕਿਹੜੇ ਕਿੱਥੇ ਖੜੇ ਆ ਹਾਂਜੀ ਹਾਂਜੀ they don't know where they are standing so which way to So go on VG, when we do the talks now, we call it basic Sikhi. Many people message us and they go, I didn't know this. Like I'm doing talk to Agora on the streets, right? You saw this. Many people make comments like this. I didn't even know that myself. Ji. So we don't know the basics. So That's the important thing. Harman Singh, what do you think? I mean, you've joined basics now. What do you think about this mission? Like, you know, we're talking about all these things about the younger generation, bringing them forward, investing in them. You are the young generation. We're investing in you to spend your time learning. What do you think about this? So the main thing is if we want to carry on any sort of thing, you have to think lammi nazar nahaliya, think Yeah, long term, right? bilkul. So sometimes what we think is, again, coming to the thing, je appa aapdi kursi far ke beh jaye, ji I want to do this my job, then 100 years from now ਆਪਾਂ ਤਾਂ ਰਹਿਣਾ ਨਹੀਂ ਹੈਗਾ, ਰਾਈਟ? ਆਪ ਸਰੀਰ ਵੀ ਮਿੱਟੀ ਬਣ ਜਾਣਾ ਤੇ ਆਪਣਾ ਨਾਮ ਵੀ ਕਿਤੇ ਮਿੱਟੀ 'ਚ ਮਿਲ ਜਾਣਾ ਜੀ ਤੇ ਬਟ ਇਫ ਵੀ ਆਪਾਂ ਉਹ ਆਪਣੇ ਹਉਮੈ ਨੂੰ ਆਪਣੇ ਮਨ ਨੂੰ ਫੜ ਕੇ ਬੈਠੀਏ ਤੇ ਉਹ ਕੌਮ ਦੀ ਤਰੱਕੀ ਨਹੀਂ ਹੋ ਸਕਦੀ। ਆਪਾਂ ਨੂੰ ਪੰਥਿਕ ਸੋਚ ਲੱਭਣੀ ਪੈਣੀ ਹੈ ਕਿ ਲੰਮੀ ਨਜ਼ਰ। ਗੁਰੂ ਗੋਬਿੰਦ ਸਿੰਘ ਨੇ ਬਹੁਤ ਲੰਮਾ ਸੋਚਿਆ ਸੀਗਾ। And so just like we want to have that soch, we want to have that thinking, want to move forward with the younger generation, you want to from a young age, just like Bhai Sahab said, you want to from a young age, you want to implement these qualities of Sikhi into their life. So that they can pass on. So I mean, from a young age, Ji. like for myself, Maharaj di Kirpa, mere father Sahab, from a young age, before I could speak English, before I learned my ABCs, from a young age, he taught me Uda Eda from a very, very young age, so before anything else. And when I grew older, this is just a little bit personal, but I've seen it happen with many. This is what we also want to implement, and it's all with Guru Sahib's Kirpa, that when I was growing older, when I was 14, 15 years old, I saw many of my friends struggling with Udada. I'm 21 years old now. Yeah. I have a lot of friends who are 35 who are struggling with their Udada. मैं पंजाबी सीखना चाहना, आ करना चाहना, सिक्खी दे विच अगे नूं वधना चाहना, but मेरे तो कर नहीं हुंदा। मैं ऊड़ा एड़ा ही नहीं पढ़ सकदा। हुण ਜਿਹੜੇ 6 ਸਾਲ ਦੇ ਬੱਚਿਆਂ ਦੀ ਕਲਾਸ ਲੱਗਦੀ ਹੈ ਉਹਨਾਂ ਦੇ ਵਿੱਚ ਮੈਂ ਜਾ ਕੇ ਥੋੜ੍ਹਾ ਬਹਿ ਸਕਦਾ। ਹੁਣ ਮੈਂ 30-35 ਸਾਲਾਂ ਦਾ ਹੋ ਗਿਆ। ਜੀ ਜੀ So now for me, ਮੈਂ ਕਿੱਥੋਂ ਸਿੱਖਿਆ ਪਤਾ ਹੀ ਨਹੀਂ ਸੀਗੀ, knowledge ਸੀਗੀ, ਕਿਉਂਕਿ because ਘਰੇ ਸੀਗੀ, ਇਟਸ ਘਰੇ ਸੀਗੀ। ਆਪਾਂ ਹੁਣ ਉਹ ਸਿੱਖੀ ਦਾ ਬਸ ਆਨਸਰ ਇੱਥੇ ਆ ਕੇ ਆ ਜਾਂਦਾ, ਪ੍ਰਚਾਰ ਪ੍ਰਚਾਰ ਪ੍ਰਚਾਰ। ਜਿੰਨਾ ਵੱਧ ਤੋਂ ਵੱਧ ਆਪਾਂ ਸਿੱਖੀ ਦੇ ਬੇਸਿਕਸ ਨੂੰ ਲੈ ਕੇ ਅੱਗੇ ਤੁਰੀਏ, ਉਹ ਐਨ ਮੁੱਢਲੀ ਜਦੋਂ ਆਪਾਂ ਜ਼ਿਆਦਾ ਆਪਣੇ ਆਪ ਨੂੰ ਐਡਵਾਂਸ ਸਮਝਣ ਲੱਗ ਪੈਂਦੇ ਹਾਂ ਨਾ, ਆਪਾਂ ਉਹ ਮੂਲ ਨੂੰ ਭੁੱਲ। ਆਪਾਂ ਗੁਰਬਾਣੀ ਸ਼ੁਰੂ ਹੀ ਮੂਲ ਮੰਤਰ ਤੋਂ ਹੁੰਦੀ ਹੈ। ਆਪਾਂ ਮੂਲ ਨਾਲ ਜੁੜੀਏ, ਉਹ ਇੱਕ ਦੇ ਨਾਲ। ਮੂਲ ਮੰਤਰ ਸਾਰੀ ਇੱਕ ਦੀ ਵਿਸ਼ਲੇਸ਼ਣ ਕਰਦੀ ਹੈ, ਜਿਹੜੀ ਨਿਉ ਦੀ ਗੱਲ ਕਰਦੇ ਨੀਂਹ ਮਜ਼ਬੂਤ ਹੋਣੀ ਚਾਹੀਦੀ ਹੈ। ਜੇ ਨਹੀਂ ਹੈਗੀ ਤਾਂ ਜਦੋਂ ਬਾਹਰੋਂ ਹਵਾ ਚੱਲੀ, ਹਾਂਜੀ, ਨਾਨਕ ਰਾਜ ਚਲਾਏ ਸੱਚ ਕੋਟ ਸਤਾਣੀ ਨੀਂਵ ਦੇ, ਮਹਾਰਾਜ ਕਹਿੰਦੇ ਉਹ ਸੱਚੀ ਨੀਂਹ ਤੇ ਉਹਨਾਂ ਨੇ ਪਹਿਰਾ ਰੱਖਿਆ। So VG, ਇਹਦੇ ਵਿੱਚ ਨਾ ਹੁਣ ਜੇ if we come to summarize, the thing that we're all coming to is that the Panth needs to start investing in education properly. ਜੀ Whether we're living in Canada, we're living in India, we're living in doesn't America, matter. we have to come up with a long-term plan. So I'll give you one example, right? So last year we were looking to hire more pracharaks. Bande nahi labde sige. People are saying, I want to become pracharak, but I don't know how to become a pracharak. I haven't got the knowledge. So we got a bit fed up. We said, how are we going to make pracharaks? So we set up a pracharak training school. ਜੀ Yeah, we set up a 6-month course where This is people can trained come guard. and live and learn how to do pracharak. So it's a full-time course, like residential. They don't get paid anything, but we don't ask them to pay us anything. Course is free. We pay the accommodation, we pay the food. But they have just to learn. quit their jobs and come and learn for 6 months. But after 6 months, if they learn, they do good enough, then we give them a full-time job to become a pracharak, right? And we had some people come and they learn, and then this year again in September is going to start, and they'll become pracharak. And our aim, long-term aim, our long-term aim is to make a 1-year course. ਹੁਣ ਜਿਹੜਾ 18 ਸਾਲ ਦਾ ਬੱਚਾ ਹੈ ਜਾਂ ਮੁੰਡਾ ਜਾਂ ਕੁੜੀ ਕਹਿ ਲਓ, ਉਹਨਾਂ ਨੇ ਯੂਨੀਵਰਸਿਟੀ ਜਾਣਾ ਹੈ ਨਾ, ਤੇ ਉਹ ਕਈ ਵਾਰੀ ਲੋਕੀ ਨਾ ਸਾਲ ਦੀ ਛੁੱਟੀ ਮਾਰ ਲੈਂਦੇ ਹੈਗੇ, ਕਿਧਰੇ ਕੰਮ ਕਰਦੇ ਨੇ ਜਾਂ ਕਿਧਰੇ ਗੈਪ ਈਅਰ ਟਰੈਵਲ ਕਰਦੇ ਨੇ। ਜੇ ਮੈਂ ਵੀ ਕੀਤਾ, 1 ਸਾਲ ਦਾ ਟਰੈਵਲ ਕੀਤਾ। Why not make a 1-year course where 18-year-old can come and learn Sikhi properly for 1 year? Yeah. Everything, Santhya, Gurbani, Kirtan, Arth, Itihas,
पड़चोल करनी, सब कुछ सिखा दो, how to research the whole lot, even how to make prashad, how to do langar seva, Everything, yeah. everything, right? For 1 year, give them like a strong foundation. Then they go to university, but they can carry on learning because you've given them a strong base, right? Then when they finish university, maybe they can come back and spend like 2 more years learning, and they can then become an expert in something. They can choose a field they want to specialize in. ਜੀ ਜੀ So we're hoping like now to set up something like this in the future. And the Panth at a Panthic level needs to start setting up these things. It's not just our job to do this, it's sabdi zimmewari hai ki. You know, ek sanstha kinne kar sakdi hai ki. Can't do everything, right? So sangat nu hon jithe jithe sangat baithi hai, jiਵੇਂ ਹੁਣ ਮੈਂ ਗੱਲ ਕਵਾਂ ਕਿ ਜਿਵੇਂ ਬਲੰਦਪੁਰੀ ਵਾਲੇ ਹੈਗੇ ਨੇ, they do a really good job. You know, Gobind Sarwar schools ਉਹਨਾਂ ਦੇ ਜਿਹੜੇ ਹੈਗੇ ਨੇ, they do an amazing job of teaching their kids. But this is only one organization within the wider Panth. It's not happening at all the levels. So Maharaj says ki je gun hovan sanjana, je gun hovan sajana, mere sanj kariye. If your friends, your brothers, your Guru Sikhs have got gun, then get them together and share them. So it's our job to share these guns. So the thing is as a Panth, if we came together more, we talked more, and we got together and made long-term plans, and then we tried to get the Sangat involved in funding those, we would actually get somewhere. But if we just keep building buildings, we'll never build Guru Sikhs. Yeah? There's a big difference between buildings and Guru Sikhs. But Guru Gobind Singh Ji Maharaj, ਉਹਨਾਂ ਨੇ ਤਰਜੀਹ ਹਮੇਸ਼ਾ ਦਿੱਤੀ ਸੀਗੀ ਕਿ ਗੁਰ ਸਿੱਖਸ ਬਿਲਡਿੰਗ ਤੇ ਨਹੀਂ। They said I don't care ਗੁਰਦੁਆਰੇ ਜੇ ਨਹੀਂ ਹੋਣ, ਗੁਰ ਸਿੱਖ। ਮੈਂ ਉਹੀ ਜਿਹੜੀ ਗੱਲ ਆਪਾਂ ਪਹਿਲਾਂ ਸ਼ੁਰੂ ਕੀਤੀ ਸੀ ਕਿ ਕਿਰਦਾਰ ਪੈਦਾ ਕਰਨ ਦੀ ਲੋੜ ਹੈ ਹਨਾ। ਸੋ ਅਦਾਰੇ ਭਾਵੇਂ ਇੱਕ ਹੀ ਹੋਵੇ, ਭਾਵੇਂ ਦੂਰ, ਪਹਿਲਾਂ ਹਰਮੰਦਰ ਸਾਹਿਬ ਇੱਕ ਉੱਥੇ ਸਿੱਖਾਂ ਨੂੰ ਹੁੰਦਾ ਸੀਗਾ ਕਿਵੇਂ ਨਾ ਕਿਵੇਂ ਲੰਘਦੇ ਟੱਪਦੇ ਨੇ ਉੱਥੇ ਜਾਣਾ ਹੀ ਜਾਣਾ, ਪਿੰਡਾਂ ਦੇ ਵਿੱਚ ਟਾਵਾਂ ਟਾਵਾਂ ਕਿਤੇ ਗੁਰਦੁਆਰਾ ਹੁੰਦਾ ਸੀ ਨਾ। ਸੋ ਕਾਫੀ ਮੈਨੂੰ ਆਨਸਰ ਮਿਲ ਗਏ, ਕਾਫੀ ਸੰਤੁਸ਼ਟੀ ਹੋਈ ਹੈ ਨਾ ਤੁਹਾਡੇ ਨਾਲ ਗੱਲਬਾਤ ਕਰਕੇ। ਹਾਂਜੀ, ਕਾਫੀ ਹੋਰ ਵੀ ਗੱਲਾਂ, ਕੁਛ ਕੁ ਵਿਸ਼ੇ ਇਹੋ ਜਿਹੇ ਜਿਹੜੇ ਜ਼ਿਆਦਾ ਵਾਈਡ ਨੇ, ਜਿਹੜੇ ਆਪਾਂ ਨਹੀਂ ਹੁਣ ਗੱਲ ਕਰ ਸਕਦੇ ਹਨਾ। ਆਪਾਂ ਹਮੇਸ਼ਾ ਸੰਗਤ ਤੋਂ ਇਹ ਬੇਨਤੀ ਕਰਦੇ ਹਾਂ ਕਿ ਚੈਨਲ ਤੇ ਬਹੁਤ ਸਾਰੇ ਵੀਡੀਓਜ਼ ਹੈਗੀਆਂ, ਜਿਵੇਂ ਆਪਾਂ ਹੁਣ ਗੱਲ ਕੀਤੀ ਹੈ, ਇਹੋ ਜਿਹੇ ਬਹੁਤ ਸਾਰੇ ਜਿਵੇਂ ਸਵਾਲ ਜਵਾਬ ਦੇ ਅਸੀਂ ਜਿਹੜੇ ਸੰਗਤ ਆਪ ਪੁੱਛਦੀ ਹੈਗੀ ਹੈ, ਤਕਰੀਬਨ 300-400 ਵੀਡੀਓ ਹੈਗੀਆਂ ਸਿਰਫ ਸਵਾਲ ਜਵਾਬ ਦੇ। ਸੋ ਇਹ ਕਾਫੀ ਗੱਲਾਂ ਆਪਾਂ ਉੱਥੇ ਸ਼ੇਅਰ ਕੀਤੀਆਂ ਕਿ ਜੇ ਤੁਸੀਂ ਕਰਨਾ ਤਾਂ YouTube ਜਾ ਕੇ ਦੇਖੋ, ਬੇਸਿਕਸ ਆਫ ਸਿੱਖੀ ਚੈਨਲ ਦਾ ਨਾਮ ਹੈਗਾ, ਐਂਡ ਉਹਦੇ ਵਿੱਚ ਕਾਫੀ ਡਿਫਰੈਂਟ ਪਲੇਲਿਸਟ ਹੈਗੀਆਂ, ਐਂਡ ਯੂ ਕੈਨ ਚੂਜ਼ ਵਾਟ ਯੂ ਵਾਂਟ ਟੂ ਵਾਚ, ਰਾਈਟ? ਸੋ ਥੈਂਕ ਯੂ ਫॉर योर टाइम, ਰੀਲੀ ਅਪਰੀਸ਼ੀਏਟ योर टाइम। ਬੜੀ ਬੜੀ ਮਿਹਰਬਾਨੀ ਤੁਹਾਡੀ ਵੀ, ਤੁਸੀਂ ਆਏ ਔਰ ਅਸੀਂ ਛੋਟੇ ਮੂੰਹ ਵੱਡੀ ਗੱਲ ਵਾਲੀ ਗੱਲ ਹੈ, ਤੁਸੀਂ ਸਾਡੇ ਸਵਾਲਾਂ ਦੇ ਜਵਾਬ ਦਿੱਤੇ ਹੈ ਨਾ। ਬੜੀ Did you want to say anything, finish off the summary from you? ਨਹੀਂ ਬਸ ਇੱਥੇ ਆਪਾਂ ਗੱਲ ਇੱਥੇ ਆ ਕੇ ਮੁੱਕਦੀ ਕਿ ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਜਿੱਦਾਂ ਜਿਹੜੇ ਭਾਈ ਸਾਹਿਬ ਨੇ ਪਹਿਲਾਂ ਗੱਲ ਕੀਤੀ ਸੀਗੇ, ਜੋ ਦਿਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋ ਪਾਏ, ਜੀ ਆਪਾਂ ਇੱਦਾਂ ਭਰਾ ਬਣੀਏ, ਆਪਾਂ ਨਿੱਕੀਆਂ ਚੀਜ਼ਾਂ ਦੇ ਵਿੱਚ ਆਪਾਂ ਆਪਣੇ ਆਪ ਦੇ ਵਿੱਚ ਵੰਡੀਆਂ ਨਾ ਪਾਈਏ। ਆਪਾਂ ਹੁਣ ਸਾਈਂ ਮੀਆਂ ਮੀਰ ਸੀ ਅਤੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੀ, ਕਿੰਨੇ ਅੱਛੇ ਦੋਸਤ ਸੀ, ਆਪਾਂ ਉਹਨਾਂ ਨਾਲ ਏਕਤਾ ਬਣਾਈਏ ਜਿਹੜੇ ਆਪਣੇ ਧਰਮ ਦੇ ਨਾਲ ਨਹੀਂ, ਆਪਣੇ ਆਪ ਦੇ ਭਰਾਵਾਂ ਦੇ ਨਾਲ ਨਾ ਕਰੀਏ ਨਾ। ਅਤੇ ਉਸੇ ਸ਼ਬਦ ਦੇ ਵਿੱਚ ਅੱਗੇ ਪੰਗਤੀ ਆਉਂਦੀ ਕਿ ਆਖਾਂ ਬਿਰਥਾਂ ਜੀ ਕੀ ਗੁਰ ਸੱਜਣ ਦੇਹ ਮਿਲਾਏ ਜੀਓ। ਆਖਾਂ ਬਿਰਥਾਂ ਜੀ ਕੀ ਮਤਲਬ ਆਪਾਂ ਜਦੋਂ ਮਿਲੀਏ, ਆਪਾਂ ਆਪਣੀ ਜ਼ਿੰਦ ਦੀ ਅੰਦਰ ਦੀ ਗੱਲ ਕਰੀਏ, ਨਾ ਕਿ ਉੱਪਰ ਦੀ ਹੈ ਨਾ। ਆਪਾਂ ਜਿਹੜੀ ਆਪਣੇ ਨੂੰ ਅੰਦਰ ਫੀਲ ਹੋਵੇ ਉਹ ਆਪਾਂ ਚੀਜ਼ ਕਰ ਸਕੀਏ। ਜੇ ਪ੍ਰੋਬਲਮ ਹੈ ਆਪਾਂ ਇੱਕ ਦੂਸਰੇ ਨੂੰ ਦੱਸ ਸਕੀਏ, ਜੇ ਕੋਈ ਖੁਸ਼ੀ ਦੀ ਗੱਲ ਹੈ ਉਹ ਦੱਸ ਸਕੀਏ ਅਤੇ ਉਹਨਾਂ ਨਾਲ ਦੱਸ ਸਕੀਏ ਜੋ ਆਪਾਂ ਨੂੰ ਲੈ ਕੇ ਆਪਾਂ ਗੁਰ ਸੱਜਣ ਦੇਹ ਮਿਲਾਏ, ਜੋ ਗੁਰੂ ਦੇ ਨਾਲ ਮਿਲਾ ਸਕੀਏ, ਆਪਾਂ ਇਕੱਠੇ ਹੋ ਸਕੀਏ ਜੀ। Is there anything from you to summarize? Yeah, like Virji said, just let's all come together. Ekta is the main issue I think that we need to do. Okay, Sangji, thank you for your time. Really appreciate everything you've done for us, and carry on supporting Sikh channel. They're doing a great job to spread the word of Guru Sahib's message all across the world. ਪੁੱਲਾਂ 'ਚ ਕੋਈ ਦੇਖਿਆ ਵਾ ਜੀ ਸਭ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।